जीम जस वेले तेरे होन मिले थोड़ा सतगुरु वसला ददार मंगा ना मैं मान चाहुंदा ना मैं शान चाहुंदा ना मैं स्वर्ग दे मुक्त द्वार मंगा थोड़े बचना दा रहे सत्कार बनिया तो होर ना कुछ दतार मंगा खुशी नाल जे मिले दरबार सिंगा थोड़े चरण कमलां दा प्यार मंगा साहिब श्री गुरु ग्रंथ साहिब महाराज जी की पवित्र गोद विच शाम दे दवाना विच सज के बैठे गुरु खालसा गुरु प्यारी साध संगत अपनी रसना अपने मुख पवित्र करो वाहिगुरु का नाम लेके गुरु दरबार विच अपनी हाजरी लवाओ अते पंजाब तो पहुंचे सरपंच सुखदेव सिंह मैर मडोडा वाले दे कविछरी जथे की हाजरी दर प्रवान करो ते गज के कहो वाहिगुरु जी का खालसा वाहिगुरु जी की फतेह। गुरु खालसा गुरु प्यारी साध संगत मनुख बड़े होया करते है पर मनुखता किसी टावे टावे विच हुंदी है। मैं गल औरंगजेब दे राज दी करन लगा। औरंगजेब एक इहो जिहा जालम बादशाह होया है जिसने अपने सके तीन भरा अपना बाप अपने दो भतीजे राज दी लालसा दी खातर उन्हां नूं मारिया। भैण हदा नारा मारदी है वीरा तू चंगा नहीं कीता तां गर्भवती भैण भी जेल विच डक दित्ती। गुरु प्यारी साध संगत अपने बाप नूं कैद क्यों कीता अपने भरा क्यों मारे राज दी इन्नी लालसा मन दे विच। उस वेले राज तिलक वड्डे पुत्र नूं दित्ता जांदा सी कोई क्वालिफिकेशन नहीं सी वेखी जांदी। ए कानून पंजाब तक खास करके नंबरदारी बाप बजुर्ग नंबरदार मर जे ते हुण तक थोड़े जे समय का पंजाब च कानून बदलिया नहीं वड्डे पुत्त नूं नंबरदारी उस तरह ही दित्ती जांदी जिवें राजिआं दे पुत्तां नूं वड्डे नूं राजगद्दी दित्ती जांदी जद बाप मर जाए। योग्यता नहीं वेखी जांदी सी। औरंगजेब तो दो भरा वड्डे सन एक छोटा सी आप तीसरे नंबर ते सी ते उहनूं दिसदा सी मेरी वारी नहीं आउणी। वड्डे पुत्तर नूं दारा सको सब तो वड्डा है उस तो छोटा सुजा उस तो छोटा औरंगजेब आप ते चौथा है मुराद। पिता बिरध हो गया उन्हें वड्डे पुत्र दारा सको नूं गद्दी ते बिठाया। शाहजहान ने बगावत कर दिती औरंगजेब ने अपने दूसरे दो भरावां गवर्नरां नूं ए लोभ लालच देखे कि दारा सको सूफी मत नूं मन्नण वाला है इस्लाम धर्म दा बड़ा नुकसान होवेगा मैं राज नहीं करना मैं मक्के दा हज करन चले जाना पर मैं चाहुंदा है कि दारा सको दी थां ते इस्लाम दा वादा करन वास्ते तुहाडे चो राज दा मालक किसे नूं बनाया जावे। लोभ विच आ गए रल के बगावत कीती दारा सको भज्या जांदा पंजाब दे बार्डर तो अफगानिस्तान नूं जांदा समेत पुत्र गिरफ्तार कर लिया दिल्ली दीआं गलियां विच जलूस कढ के। ईद वाले दिन शाहजहान जिहड़ा कैद कीता होया अपना पिता उहदी रूह नूं दुख देण वास्ते अपने वड्डे भरा दारा सको दा सिर कलम करके पिता नूं थाली च परोस के ईद वाले दिन नजराना भेटा कीता। बाप बड़ा दुखी होया अपने पिता नूं
ਸ਼ਾਹਜਹਾਨ ਨੇ 1658 ਦੇ ਵਿੱਚ ਔਰੰਗਜ਼ੇਬ ਨੇ ਸ਼ਾਹਜਹਾਨ ਨੂੰ ਕੈਦ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਵਤਾਰ ਧਾਰਨ ਤੱਕ 8 ਸਾਲ ਉਹ ਕੈਦ ਰਿਹਾ। ਆਪਣੇ ਬਾਪ ਨੂੰ 24 ਘੰਟਿਆਂ ਦੇ ਮਗਰੋਂ 1 ਕਿਲੋ ਪਾਣੀ, 1 ਪਿਆਲਾ ਜਿਹਦੇ ਵਿੱਚ ਕਿਲੋ ਪਾਣੀ ਪੈਂਦਾ ਸੀ ਪੀਣ ਨੂੰ ਦਿੰਦਾ ਸੀ। ਉਸ ਕਿਲੋ ਪਾਣੀ ਨਾਲ ਉਹ ਨਹਾਲੇ, ਉਹ ਕਿਰਿਆ ਸੋਧ ਲਏ ਤੇ ਭਾਵਾਂ ਉਹ ਪੀ ਲਏ। ਇੱਕ ਦਿਨ ਕੰਬਦੇ ਹੱਥਾਂ ਨਾਲ ਸ਼ਾਹਜਹਾਨ ਪਾਣੀ ਚੱਕਣ ਲੱਗਾ, ਪਿਆਲਾ ਡੁੱਲ ਗਿਆ, ਪਾਣੀ ਨਾ ਮਿਲਿਆ। ਉਹਨੇ ਚਿੱਠੀ ਲਿਖੀ ਆਪਣੇ ਪੁੱਤਰ ਨੂੰ ਔਰੰਗਜ਼ੇਬ ਨੂੰ, ਲਿਖੀ ਤਾਂ ਉਹਨੇ ਆਪਣੀ ਭਾਸ਼ਾ ਚ, ਮੈਂ ਇੱਧਰ ਨਾ ਪਵਾਂ, ਮੈਂ ਤੁਹਾਨੂੰ ਸੰਖੇਪ ਪੰਜਾਬੀ ਚ ਉਲੱਥਾ ਕਰਕੇ ਦੱਸ ਰਿਹਾ। ਉਹਨੇ ਕਿਹਾ ਪੁੱਤ ਸ਼ਾਹਜਹਾਨ ਚਿੱਠੀ ਚ ਲਿਖਦਾ ਦਾ, ਪੁੱਤ ਔਰੰਗਜ਼ੇਬ ਤੈਨੂੰ ਤਖ਼ਤ ਮੁਬਾਰਕ ਹੋਵੇ, ਪਰ ਮੈਂ ਤੇਰੇ ਬੰਦੀ ਖਾਨੇ ਵਿੱਚ ਪਾਣੀ ਤੋਂ ਧਿਆਇਆ ਮਰ ਰਿਹਾ। ਪਾਪੀਆ, ਤੇਰੇ ਨਾਲੋਂ ਉਹ ਹਿੰਦੂ ਚੰਗੇ ਆ ਜਿਹੜੇ ਮਰ ਗਿਆ ਨੂੰ ਆਪਦੇ ਪਿੱਤਰਾਂ ਨੂੰ ਵੀ ਪਾਣੀ ਝੱਟਦੇ ਆ। ਦਿਲ ਵਿੱਚ ਇਹਦਾ ਰੱਖਦੇ ਆ ਨਾ ਵੀ ਸਾਡੇ ਵੱਡ ਵਡੇਰੇ ਧਿਆਏ ਹੋਣਗੇ, ਪਰ ਤੂੰ ਜੇ ਉਹਨਾਂ ਤਖ਼ਤ ਦਾ ਮਾਲਕ ਬਣਿਆ ਬੈਠਾ ਤੇ ਤੇਰਾ ਮੈਂ ਬਾਪ ਆ, ਰਿਸ਼ਤਾ ਤਾਂ ਨਹੀਂ ਧੋਤੀ ਦਾ, ਤੇਰੇ ਕੈਦ ਦੇ ਵਿੱਚ ਬੰਦ ਆ, ਮੈਂ ਪਾਣੀ ਤੋਂ ਧਿਆਇਆ ਮਰ ਰਿਹਾ। ਉਸੇ ਚਿੱਠੀ ਦੇ ਮਗਰਲੇ ਪਾਸੇ ਔਰੰਗਜ਼ੇਬ ਜਵਾਬ ਲਿਖ ਕੇ ਘੱਲਦਾ, ਕਹਿੰਦਾ ਅੱਬਾ ਜਾਨ, ਰਾਜ ਭਾਗ ਚਲਾਉਣੇ ਸੌਖੇ ਨਹੀਂ, ਮੇਰੇ ਕੋਲੇ ਸਮਾਂ ਨਹੀਂ ਤੁਹਾਡੀਆਂ ਚਿੱਠੀਆਂ ਦਾ, ਮੈਂ ਜਵਾਬ ਦੇਵਾਂ। ਜਿਹੜੀ ਦਵਾਤ ਦੇ ਵਿੱਚੋਂ ਟੋਭੇ ਲੈ ਕੇ ਚਿੱਠੀ ਲਿਖਣ ਦੀ ਮੈਨੂੰ ਕੋਸ਼ਿਸ਼ ਕੀਤੀ, ਉਸੇ ਸ਼ਾਹੀ ਦੀਆਂ 2 ਘੁੱਟਾਂ ਭਰ ਕੇ ਪਿਆਸ ਬੁਝਾ ਲੈਣੀ ਸੀ। ਜਿਹੜਾ ਆਪਣੇ ਬਾਪ ਨੂੰ ਐ ਜਵਾਬ ਦਿੰਦਾ, ਉਹਦੇ ਤੋਂ ਕੋਈ ਚੰਗੀ ਨਹੀਂ ਆਸ ਰੱਖੀ ਜਾ ਸਕਦੀ। ਜਿਵੇਂ ਸਿਆਣੇ ਆਖਦੇ ਐ, ਸਰੀਕ ਉਜੜੇ ਵਿਹੜਾ ਮੋਕਲਾ। ਔਰੰਗਜ਼ੇਬ ਨੇ ਭਰਾ ਮਾਰਤੇ, ਭਤੀਜੇ ਮਾਰਤੇ, ਬਾਪ ਖਤਮ ਹੋ ਗਿਆ। ਹੁਣ ਰਾਜ ਭਾਗ ਖੁੱਲਾ ਹੋ ਕੇ ਦਿੱਲੀ ਦਾ ਤਖ਼ਤ ਚਲਾਉਣ ਲੱਗਾ ਤੇ ਮੱਕੇ ਦੇ ਕਾਜ਼ੀ ਨੂੰ ਤੋਹਫੇ ਭੇਜੇ। ਇਸ ਖੁਸ਼ੀ ਦੇ ਵਿੱਚ ਭੇਟਾਵਾਂ ਭੇਜੀਆਂ ਲਾਲਚ। ਜਦ ਦੂਤ ਭੇਜ ਗਿਆ ਭੇਟਾਵਾਂ ਔਰੰਗਜ਼ੇਬ ਦੀਆਂ ਲੈ ਕੇ ਗਿਆ, ਮੱਕੇ ਦੇ ਕਾਜ਼ੀ ਨੇ, ਜਾਗਦੀ ਜ਼ਮੀਰ ਵਾਲਾ ਸੀ ਕੋਈ, ਉਹਨੇ ਕਹਿ ਕੇ ਭੇਜੀਆਂ ਭੇਟਾਵਾਂ ਵਾਪਸ ਮੋੜ ਦਿੱਤੀਆਂ ਤੇ ਨਾਲ ਦੂਤ ਨੂੰ ਕਿਹਾ, ਮੈਂ ਔਰੰਗਜ਼ੇਬ ਨੂੰ ਮੁਸਲਮਾਨ ਨਹੀਂ ਮੰਨਦਾ, ਜਿਹਨੇ ਆਪਣੇ ਬਾਪ, ਆਪਣੇ ਭਰਾ, ਆਪਣੇ ਭਤੀਜੇ ਮਾਰ ਕੇ ਰਾਜ ਭਾਗ ਲਿਆ, ਜਿਹਨੇ ਪਰਿਵਾਰ ਦੇ ਜੀ ਖਤਮ ਕਰਕੇ ਤਖ਼ਤ ਤੇ ਬੈਠਾ, ਮੈਂ ਉਹਨੂੰ ਮੁਸਲਮਾਨ ਨਹੀਂ ਮੰਨਦਾ, ਮੈਨੂੰ ਉਹਦੀਆਂ ਭੇਜੀਆਂ ਭੇਟਾਵਾਂ ਮਨਜ਼ੂਰ ਨਹੀਂ, ਲੈ ਜਾਓ ਵਾਪਸ। ਭੇਜੀਆਂ ਭੇਟਾਵਾਂ ਵਾਪਸ ਆ ਗਈਆਂ। ਗੁਰੂ ਪਿਆਰੀ ਸਾਧ ਸੰਗਤ, ਸਿੱਖ ਕੌਮ ਦੇ ਵਿੱਚ ਵੀ ਇਹ ਰਵਾਇਤ ਹੈ, ਜੇ ਅਕਾਲ ਤਖ਼ਤ ਦਾ ਜਥੇਦਾਰ ਕਿਸੇ ਸਿੱਖ ਨੂੰ ਕਹਿ ਦੇ ਮੈਂ ਤੈਨੂੰ ਸਿੱਖ ਨਹੀਂ ਮੰਨਦਾ, ਆਪ ਭਾਵਾਂ ਕਿਹੋ ਜਿਹਾ ਵੀ ਹੋਵੇ, ਤਾਂ ਉਸ ਸਿੱਖ ਵਾਸਤੇ ਮੁਸੀਬਤ ਖੜੀ ਹੋ ਜਾਂਦੀ ਹੈ। ਗੁਰੂ ਪਿਆਰੀ ਸਾਧ ਸੰਗਤ ਔਰੰਗਜ਼ੇਬ ਵਾਸਤੇ ਵੀ ਉਹ ਮੁਸੀਬਤ ਖੜੀ ਹੋ ਗਈ ਕਿ ਮੱਕੇ ਦਾ ਕਾਜ਼ੀ, ਉਹ ਕਹਿੰਦਾ ਮੈਂ ਤੈਨੂੰ ਮੁਸਲਮਾਨ ਨਹੀਂ ਮੰਨਦਾ। ਹੁਣ ਉਹਦੇ ਕੋਲ ਇੱਕੋ ਰਾਹ ਬਾਕੀ ਬਚਿਆ ਕਿ ਉਹ ਘੱਟ ਗਿਣਤੀ ਲੋਕਾਂ ਤੇ ਇੰਨੇ ਅਤਿਆਚਾਰ ਕਰਨ, ਧੜਾ ਧੜ ਲੋਕ ਮੁਸਲਮਾਨ ਬਣਨ ਤੇ ਲੋਕ ਉਹਨੂੰ ਕੰਪੈਲ ਕਰ ਦੇਣ ਕਿ ਔਰੰਗਜ਼ੇਬ ਦੇ ਰਾਜ ਦੇ ਵਿੱਚ ਇੰਨਾ ਇਸਲਾਮ ਵਧਿਆ, ਹੋਰ ਕਿਸੇ ਦੇ ਰਾਜ ਭਾਗ ਵਿੱਚ ਇੰਨੀ ਗਿਣਤੀ ਨਹੀਂ ਸੀ ਵਧੀ, ਵੇਖੋ ਲੋਕ ਕਿਵੇਂ ਧੜਾ ਧੜ ਮੁਸਲਮਾਨ ਬਣ ਰਹੇ, ਫਿਰ ਲੋਕਾਂ ਦੇ ਮਨੁੱਖੀ ਹੱਕ ਖੋਏ। ਔਰੰਗਜ਼ੇਬ ਨੇ ਦਿੱਲੀ ਦੇ ਸ਼ਾਹੀ ਤਖ਼ਤ ਤੋਂ ਸ਼ਾਹੀ ਫਰਮਾਨ ਜਾਰੀ ਕੀਤਾ, ਮੰਦਰ ਢਾ ਦਿਓ, ਮਸੀਤਾਂ ਉਸਾਰ ਦਿਓ, ਧਰਮਾਂ ਦੇ ਧਾਰਮਿਕ ਗ੍ਰੰਥ ਗਲੀਆਂ ਵਿੱਚ ਠੁੱਡੇ ਮਾਰ ਕੇ ਰੋੜ ਦਿਓ। ਧੀਆਂ ਭੈਣਾਂ ਦੀ ਬੇਪਤੀ ਮਾਪਿਆਂ ਸਾਹਮਣੇ ਹੋਣ ਲੱਗੀ। ਹੁਣ ਕਵਿਸ਼ਰੀ ਜਥੇ ਵੱਲੋਂ, ਮੇਰੇ ਕਵਿਸ਼ਰੀ ਜਥੇ ਦੇ ਸਾਥੀ ਜਗਜੀਤ ਸਿੰਘ ਜੀ ਜਿਗਰੀ ਨਗਰ ਦਾਨਾ ਰਮਾਣਾ ਤੇ ਜੋਗਿੰਦਰ ਸਿੰਘ ਜੀ ਜੌਹਰੀ ਨਗਰ ਦਾਨਾ ਰਮਾਣਾ, ਤੁਹਾਡੇ ਚਰਨਾਂ ਵਿੱਚ ਉਸ ਵੇਲੇ ਦਾ ਸੀਨ। ਔਰੰਗਜ਼ੇਬ ਨੇ ਦਿੱਲੀ ਦੇ ਸ਼ਾਹੀ ਤਖ਼ਤ ਤੋਂ ਹਿੰਦੂ ਧਰਮ ਨੂੰ ਖਤਮ ਕਰਨ ਵਾਸਤੇ ਜੋ ਸ਼ਾਹੀ ਫਰਮਾਨ ਜਾਰੀ ਕੀਤਾ, ਛੰਦ ਦੇ ਰਾਹੀਂ ਇਸ ਤਰ੍ਹਾਂ ਸਰਵਣ ਕਰੋ। ਔਰੰਗਜ਼ੇਬ ਕਸ਼ਮੀਰ ਦਾ ਕੀਤਾ ਮੰਦੜਾ ਹਾਲਾ, ਗਲੀਆਂ ਦੇ ਵਿੱਚ ਆਣ ਕੇ ਨੱਚੇ ਭੂਤਣਾ ਕਾਲਾ। ਉਹ
ਹਿੰਦੂ ਅਜ ਤੋਂ ਕਰਨ ਗਏ ਇਸਲਾਮੀ ਹਰੀਤਾ ਬਈ ਹਿੰਦੂ ਅਜ ਤੋਂ ਕਰਨ ਗਏ ਇਸਲਾਮੀ ਹਰੀਤਾ ਆ ਮੰਦਰ ਢਾ ਕੇ ਦੇਸ਼ ਦੇ ਬਣਵਾਓ ਮਸੀਤਾ ਬਈ ਮੰਦਰ ਢਾ ਕੇ ਦੇਸ਼ ਦੇ ਬਣਵਾਓ ਮਸੀਤਾ ਹਿੰਦੂਆਂ ਦੇ ਸਭ ਘਰਾਂ ਵਿੱਚ ਸੁਣ ਕੀ ਕਚਿਹਾੜਾ ਹਿੰਦੂਆਂ ਦੇ ਸਭ ਘਰਾਂ ਵਿੱਚ ਸੁਣ ਕੀ ਕਚਿਹਾੜਾ ਪੰਡਤਾਂ ਦਾ ਕਸ਼ਮੀਰ ਚੋ ਕਰ ਦਿਓ ਉਜਾੜਾ ਪੰਡਤਾਂ ਦਾ ਕਸ਼ਮੀਰ ਚੋ ਕਰ ਦਿਓ ਉਜਾੜਾ ਹਿੰਦੂ ਹੋ ਜਿੱਤੋਂ ਕਰਨ ਗਏ ਇਸਲਾਮੀ ਹਰੀਤਾ ਬਈ ਹਿੰਦੂ ਹੋ ਜਿੱਤੋਂ ਕਰਨ ਗਏ ਹਾਂ ਹਿੰਦੂ ਹੋ ਜਿੱਤੋਂ ਓਏ ਹਿੰਦੂ ਹੋ ਜਿੱਤੋਂ ਕਰਨ ਗਏ ਇਸਲਾਮੀ ਹਰੀਤਾ ਆ ਮੰਦਰ ਢਾ ਕੇ ਦੇਸ਼ ਦੇ ਬਣਵਾਓ ਮਸੀਤਾ ਬਈ ਮੰਦਰ ਢਾ ਕੇ ਦੇਸ਼ ਦੇ ਬਣਵਾਓ ਮਸੀਤਾ ਹਿੰਦੂਆਂ ਦੇ ਸਭ ਘਰਾਂ ਵਿੱਚ ਸੁਣ ਕੀ ਕਚਿਹਾੜਾ ਹਿੰਦੂਆਂ ਦੇ ਸਭ ਘਰਾਂ ਵਿੱਚ ਸੁਣ ਕੀ ਕਚਿਹਾੜਾ ਆ ਪੰਡਤਾਂ ਦਾ ਕਸ਼ਮੀਰ ਚੋ ਕਰ ਦਿਓ ਉਜਾੜਾ ਪੰਡਤਾਂ ਦਾ ਕਸ਼ਮੀਰ ਚੋ ਕਰ ਦਿਓ ਉਜਾੜਾ ਰਹੇ ਧਰਮ ਇਸਲਾਮ ਹੀ ਮੇਰੇ ਦਿਲ ਦੀਆਂ ਤੰਗਾਂ ਵੀ ਰਹੇ ਧਰਮ ਇਸਲਾਮ ਹੀ ਮੇਰੇ ਦਿਲ ਦੀਆਂ ਤੰਗਾਂ ਓ ਚਾਰ ਚੁਪਹਿਰੇ ਸੁਣ ਹੀ ਮੁੱਲਾਂ ਦੀਆਂ ਬਾਂਗਾ ਬਈ ਚਾਰ ਚੁਪਹਿਰੇ ਸੁਣ ਹੀ ਮੁੱਲਾਂ ਦੀਆਂ ਬਾਂਗਾ ਰੋਜ ਪੜਾਵੇ ਮੌਲਵੀ ਏਕਮ ਦਾ ਪਹਾੜਾ ਉਹ ਰੋਜ ਪੜਾਵੇ ਮੌਲਵੀ ਏਕਮ ਦਾ ਪਹਾੜਾ ਆ ਪੰਡਤਾਂ ਦਾ ਕਸ਼ਮੀਰ ਚੋਂ ਕਰ ਦਿਓ ਉਜਾੜਾ ਜੀ ਪੰਡਤਾਂ ਦਾ ਕਸ਼ਮੀਰ ਚੋਂ ਕਰ ਦਿਓ ਉਜਾੜਾ ਓ ਬੰਦ ਕੁਰਾ ਦਿਓ ਗੁਰਮੁਖੀ ਪੈਂਤੀ ਦਾ ਕੈਦਾ ਬੰਦ ਕਰਾ ਦੋ ਗੁਰਮੁਖੀ ਪੈਂਤੀ ਦਾ ਕਹਿਦਾ ਬਈ ਬੰਦ ਕਰਾ ਦਿਓ ਗੁਰਮੁਖੀ ਪੈਂਤੀ ਦਾ ਕਹਿਦਾ ਓਏ ਹਿੰਦੂ ਮੁਸਲਮ ਸਿੱਖ ਬੱਚੇ ਬਠਵਾ ਦਿਓ ਲੈਦਾ ਬਈ ਹਿੰਦੂ ਮੁਸਲਮ ਸਿੱਖ ਬੱਚੇ ਬਠਵਾ ਦਿਓ ਲੈਦਾ ਓਏ ਅਲਪ ਦਬੇ ਨੂੰ ਪਰਨਗੇ ਛੱਡ ਉੜਾਇੜਾ ਅਲਪ ਦਬੇ ਨੂੰ ਪਰਨਗੇ ਛੱਡ ਉੜਾੜਾ ਪੰਡਤਾਂ ਦਾ ਕਸ਼ਮੀਰ ਚੋਂ ਕਰ ਦਿਓ ਉਜਾੜਾ ਪੰਡਤਾਂ ਦਾ ਕਸ਼ਮੀਰ ਚੋਂ ਕਰ ਦਿਓ ਉਜਾੜਾ ਓ ਵਿਦਿਆ ਦੇ ਲਈ ਆਉਣ ਜਾਓ ਕਸ਼ਮੀਰੋ ਕਾਂਸ਼ੀ ਬਈ ਵਿਦਿਆ ਦੇ ਲਈ ਆਉਣ ਜਾਓ ਕਸ਼ਮੀਰੋ ਕਾਂਸ਼ੀ ਓਏ ਫੜਕੇ ਬਾਮਣ ਬਾਣੀਏ ਝੱਟ ਲਾ ਦਿਓ ਫਾਂਸੀ ਬਈ ਫੜਕੇ ਬਾਮਣ ਬਾਣੀਏ ਤੁਸੀਂ ਦੇ ਦਿਓ ਫਾਂਸੀ ਓ ਨਹੀਂ ਸੁਣਨਾ ਕੋਈ ਕਾਫਰਾ ਦਾ ਤਰਲਾ ਹਾੜਾ ਓ ਨਹੀਂ ਸੁਣਨਾ ਕੋਈ ਕਾਫਰਾਂ ਦਾ ਤਰਲਾ ਹਾੜਾ ਆ ਪੰਗਤਾਂ ਦਾ ਕਸ਼ਮੀਰ ਚੋਂ ਕਰ ਦਿਓ ਉਜਾੜਾ ਜੀ ਪੰਗਤਾਂ ਦਾ ਕਸ਼ਮੀਰ ਚੋਂ ਕਰ ਦਿਓ ਉਜਾੜਾ ਓ ਸੰਖ ਟੱਲ ਹੁਣੇ ਸੁਣਨਾ ਵਜਦੇ ਵੀ ਕਿਧਰ ਓਏ ਸੰਖ ਟੱਲ ਹੁਣ ਸੁਣਨਾ ਵੱਜਦੇ ਵੀ ਕਿਧਰੇ ਓਏ ਜਾਣ ਪਜਾਰੀ ਉਧਰ ਬਾਬੇ ਗਏ ਜਿਧਰੇ ਬਈ ਜਾਣ ਪਜਾਰੀ ਉਧਰ ਭਾਈ ਗਏ ਜਿਧਰੇ ਓ ਲਾਵਾਂ ਫੇਰੇ ਲਵੇ ਨਾ ਓ ਲਾਵਾਂ ਫੇਰੇ ਲਵੇ ਨਾ ਲਾੜੀ ਨਾਲ ਲਾੜਾ ਪੰਡਤਾਂ ਦਾ ਕਸ਼ਮੀਰ ਚੋਂ ਕਰ ਦਿਓ ਉਜਾੜਾ ਪੰਡਤਾਂ ਦਾ ਕਸ਼ਮੀਰ ਚੋਂ ਕਰ ਦਿਓ ਉਜਾੜਾ ਓ ਜਿਹਨੂੰ ਕਾਫਰ ਟੱਕਰ ਜੇ ਉਹ ਫੜ ਕੇ ਪੀ ਦੇ ਬਈ ਜਿਹਨੂੰ ਕਾਫਰ ਟੱਕਰ ਜੇ ਉਹ ਫੜ ਕੇ ਪੀ ਦੇ ਓ ਜਿਹੜਾ ਵੀ ਵਿੱਚ ਤੁਰੇ ਨਾ ਇਸਲਾਮੀ ਲੀ ਦੇ ਬਈ ਜਿਹੜਾ ਵੀ ਵਿੱਚ ਤੁਰੇ ਨਾ ਇਸਲਾਮੀ ਅਲੀ ਦੇ ਓ ਫੰਬਾ ਫੰਬਾ ਲਾ ਦੋ ਬਣ ਤਲੀ ਤਾਲਾ ਆ ਪੰਡਤਾਂ ਦਾ ਕਸ਼ਮੀਰ ਚੋਂ ਕਰ ਦਿਓ ਉਜਾੜਾ ਜੀ ਹਿੰਦੂਆਂ ਦਾ ਕਸ਼ਮੀਰ ਚੋਂ ਕਰ ਦਿਓ ਉਜਾੜਾ ਓ ਓਏ
ਧੌਣਾ ਕਰ ਹਰ ਨਾੜੀਆਂ ਫੜ ਲਾ ਲੋਹੇ ਅੱਗੇ ਬਈ ਧੌਣਾ ਕਰ ਹਰ ਨਾੜੀਆਂ ਫੜ ਲਾ ਲੋਹੇ ਅੱਗੇ ਬਈ ਤਿਲਕ ਕਿਸੇ ਦੇ ਦਿਸਣਾ ਮਥਿਆਂ ਤੇ ਲੱਗੇ ਬਈ ਤਿਲਕ ਕਿਸੇ ਦੇ ਦਿਸਣਾ ਮਥਿਆਂ ਤੇ ਲੱਗੇ ਓ ਟੋਕਾ ਬਣ ਕੇ ਸ਼ਰਾਂ ਦਾ ਮਾਰ ਪੈ ਕੁਹਾੜਾ ਟੋਕਾ ਬਣ ਕੇ ਚਰਾਂ ਦਾ ਵਰ ਪਏ ਕੁਹਾੜਾ ਪੰਡਤਾਂ ਦਾ ਕਸ਼ਮੀਰ ਚੋਂ ਕਰਦੇ ਉਜਾੜਾ ਆ ਪੰਡਤਾਂ ਦਾ ਕਸ਼ਮੀਰ ਚੋਂ ਕਰਦੇ ਉਜਾੜਾ ਓ ਗਲੀਆਂ ਵਿੱਚ ਮਚਾ ਦਿਓ ਜਾ ਕੇ ਤਰ ਥੋਲੇ ਵੀ ਗਲੀਆਂ ਵਿੱਚ ਮਚਾ ਦਿਓ ਜਾ ਕੇ ਤਰ ਥੋਲੇ ਓਏ ਫੜ ਕੇ ਹਜੀਬਾ ਕੱਟ ਦੋ ਮੂਹਰੋਂ ਜਿਹੜਾ ਬੋਲੇ ਵੀ ਫੜ ਕੇ ਹਜੀਬਾ ਕੱਟ ਦੋ ਅੱਗੇ ਉਹ ਜਿਹੜਾ ਬੋਲੇ ਓ ਗੰਨੇ ਵਾਂਗੂ ਪੀੜ ਦੋ ਤਕਲਾ ਜਾ ਮਾੜਾ ਆ ਪੰਡਤਾਂ ਦਾ ਕਸ਼ਮੀਰ ਚੋ ਕਰ ਦਿਓ ਉਜਾੜਾ ਜੀ ਪੰਡਤਾਂ ਦਾ ਕਸ਼ਮੀਰ ਚੋ ਕਰ ਦਿਓ ਉਜਾੜਾ ਹੱਥ ਕੜੀਆਂ ਲਾ ਹੱਥਾਂ ਨੂੰ ਦੇ ਮੁਸ਼ਕ ਬੰਨੋ ਹੱਥ ਕੜੀਆਂ ਲਾ ਹੱਥਾਂ ਨੂੰ ਦੇ ਮੁਸ਼ਕ ਬੰਨੋ ਓਏ ਡੋਡਾਂ ਦੇ ਸਰਪੰਚ ਦੀ ਤੁਸੀਂ ਕਲਮ ਜਾ ਭੰਨੋ ਵੀ ਡੋਡਾਂ ਦੇ ਸਰਪੰਚ ਦੀ ਤੁਸੀਂ ਕਲਮ ਜਾ ਭੰਨੋ ਓ ਸੁੱਤੀ ਕੌਮ ਜਗਾ ਕੇ ਸੁੱਤੀ ਕੌਮ ਜਗਾ ਕੇ ਜੋ ਪਾਏ ਪਵਾੜਾ ਸੁੱਤੀ ਕੌਮ ਜਗਾ ਕੇ ਜੋ ਪਾਏ ਪਵਾੜਾ ਪੰਡਤਾਂ ਦਾ ਕਸ਼ਮੀਰ ਚੋਂ ਕਰ ਦਿਓ ਉਜਾੜਾ ਆ ਪੰਡਤਾਂ ਦਾ ਕਸ਼ਮੀਰ ਚੋਂ ਕਰ ਦਿਓ ਉਜਾੜਾ ਬੜਾ ਜ਼ੁਲਮ ਹੋਇਆ ਕਸ਼ਮੀਰ ਦੇ ਵਿੱਚ ਵਿਦਵਾਨ ਪੰਡਿਤ ਔਰੰਗਜ਼ੇਬ ਦੇ ਜ਼ੁਲਮੀ ਕੁਹਾੜੇ ਦਾ ਵਾਰ ਨਾ ਜਰ ਸਕੇ ਸਮੇਂ ਦੀਆਂ ਸਰਕਾਰਾਂ ਜਦੋਂ ਮਨੁੱਖੀ ਹੱਕਾਂ ਦੀ ਨਜ਼ਰਅੰਦਾਜ਼ੀ ਮਨੁੱਖੀ ਹੱਕਾਂ ਨੂੰ ਖਤਮ ਕਰਨ ਵਾਸਤੇ ਤੁਲ ਪੈਣ ਜਿਵੇਂ ਅੱਜ ਭਾਰਤ ਦੇ ਵਿੱਚ ਕੀਤਾ ਜਾ ਰਿਹਾ ਪਹਿਲਾਂ ਸਿੱਖਾਂ ਨਾਲ ਹੁਣ ਮੁਸਲਮਾਨਾਂ ਨਾਲ ਤਾਂ ਗੁਰੂ ਪਿਆਰੀ ਸਾਧ ਸੰਗਤ ਹਾਲਾਤ ਬਿਲਕੁਲ ਇਹੋ ਜਿਹੇ ਹੋ ਜਾਂਦੇ ਆ ਜਿਸ ਵੇਲੇ ਔਰੰਗਜ਼ੇਬ ਦੇ ਸਮੇਂ ਸਨ ਗੁਰੂ ਪਿਆਰੀ ਸਾਧ ਸੰਗਤ ਸਮੇਂ ਦੀਆਂ ਸਰਕਾਰਾਂ ਉਸ ਵੇਲੇ ਵੀ ਤੇ ਅੱਜ ਜਿਨ੍ਹਾਂ ਨੇ ਨਕਾਬ ਭਾਵਾਂ ਲੋਕਤੰਤਰ ਦਾ ਚੜਾਇਆ ਹੈ ਨੀਤੀ ਔਰੰਗਜ਼ੇਬ ਵਾਲੀ ਹੀ ਵਰਤੀ ਜਾ ਰਹੀ ਹੈ ਔਰੰਗਜ਼ੇਬ ਨੇ ਵੀ ਉਸ ਸਮੇਂ ਜੰਮੂ ਕਸ਼ਮੀਰ ਦਾ ਜਿਹੜਾ ਗਵਰਨਰ ਸ਼ੇਰ ਅਫਗਾਨ ਖਾਨ ਸੀ ਲੱਗਾ ਉਹਨੂੰ 11 ਸਤੰਬਰ 1671 ਨੂੰ ਬਦਲਤਾ ਉਹਦੀ ਥਾਂ ਤੇ ਫਿਰ ਆਪਦਾ ਸਕਾ ਸਾਡੂ ਅਬਤਖਿਆਰ ਖਾਨ ਉਹਨੂੰ ਲਾਇਆ ਆਪਦਾ ਖਾਸ ਬੰਦਾ ਗਵਰਨਰ ਤਾਂ ਲਾਇਆ ਕਿ ਮੇਰੇ ਹੁਕਮ ਦੀ ਤਮੀਲ ਚੰਗੀ ਤਰ੍ਹਾਂ ਕਰ ਸਕੇ ਉਹਨੇ ਇੰਨਾ ਜ਼ੁਲਮ ਕੀਤਾ ਕਿ ਔਰੰਗਜ਼ੇਬ ਦੇ ਇੱਕ ਹੁਕਮ ਦੇ ਆਪਣੀ ਮਰਜ਼ੀ ਨਾਲ ਚਾਰ ਚਾਰ ਹੁਕਮ ਬਣਾ ਕੇ ਲਾਗੂ ਕੀਤੇ ਜਾਣ ਲੱਗੇ ਲੋਕਾਂ ਦੀ ਧੀਆਂ ਭੈਣਾਂ ਦੀ ਬੇਪਤੀ ਮਾਪਿਆਂ ਸਾਹਮਣੇ ਹੋਣ ਲੱਗੀ ਧਾਰਮਿਕ ਪੁਸਤਕਾਂ ਧਰਮਾਂ ਦੇ ਗ੍ਰੰਥ ਠੁੱਡੇ ਮਾਰ ਕੇ ਗਲੀਆਂ ਵਿੱਚ ਰੋੜੇ ਜਾਣ ਲੱਗੇ ਮੰਦਿਰ ਢਾਏ ਉੱਤੇ ਮਸੀਤਾਂ ਉਸਾਰੀਆਂ ਧੱਕੇ ਦੇ ਨਾਲ ਧਰਮ ਬਦਲੇ ਜਾਣ ਲੱਗੇ ਇੰਨਾ ਜ਼ੁਲਮ ਹੋਇਆ ਕਸ਼ਮੀਰ ਦੇ ਵਿਦਵਾਨ ਪੰਡਿਤ ਜਿਹੜੇ ਆਪਣੀ ਵਿਦਵਤਾ ਦੇ ਹੰਕਾਰ ਦੇ ਵਿੱਚ ਚੰਗੀਆਂ ਠੰਡੀਆਂ ਮਿੱਠੀਆਂ ਕੁਦਰਤੀ ਨਜ਼ਾਰਿਆਂ ਨਾਲ ਭਰਪੂਰ ਥਾਵਾਂ ਉੱਥੇ ਬੈਠੇ ਸਨ ਆਪਣੇ ਵਿਦਿਆ ਦੇ ਮਾਣ ਵਿੱਚ ਉਹਨਾਂ ਤੋਂ ਜ਼ੁਲਮੀ ਕੁਹਾੜੇ ਦੇ ਵਾਰ ਜਰੇ ਨਾ ਗਏ ਉਸ ਵੇਲੇ ਜਿਹੜੇ ਪਬਲਿਕ ਵਾਸਤੇ ਸਕੂਲ ਸਨ ਖਾਸ ਕਰਕੇ ਹਿੰਦੂ ਸਕੂਲ
ਉਹਨਾਂ ਦੇ ਵਿੱਚ ਬ੍ਰਾਹਮਣ ਦੀ ਇਹ ਪਾਬੰਦੀ ਲਾਈ ਸੀ ਕਿ ਬ੍ਰਾਹਮਣ ਤੋਂ ਬਿਨਾਂ ਕਾਂਸ਼ੀ ਦੇ ਸਕੂਲ ਵਿੱਚ ਹੋਰ ਕਿਸੇ ਜਾਤ ਦਾ ਦਾਖਲਾ ਨਹੀਂ ਲੈ ਸਕਦਾ ਤੇ ਉਹ ਵਿਦਿਆ ਪੜ੍ਹ ਕੇ ਪੰਡਿਤ ਨਹੀਂ ਬਣ ਸਕਦਾ। ਆਪਾਂ ਨੂੰ ਇੱਕ ਭੁਲੇਖਾ ਹੈ ਕਿ ਬ੍ਰਾਹਮਣ ਦੇ ਘਰੇ ਜਨਮੇ ਹਰ ਬੱਚੇ ਨੂੰ ਆਪਾਂ ਪੰਡਿਤ ਸਮਝਦੇ ਹਾਂ, ਪਰ ਗੁਰਬਾਣੀ ਦਾ ਫੈਸਲਾ ਹੈ ਕਿ ਪੰਡਿਤ ਵਿਦਵਾਨ ਮਨੁੱਖ ਨੂੰ ਆਖਿਆ ਜਾਂਦਾ ਹੈ। ਜਿਹਦੇ ਕੋਲ ਵਿਦਿਆ ਹੋਵੇ ਕਾਂਸੀ ਦੇ ਸਕੂਲ ਦੀ ਉਹਨੂੰ ਪੰਡਿਤ ਆਖਿਆ ਜਾਂਦਾ ਹੈ। ਹਰ ਬ੍ਰਾਹਮਣ ਦੇ ਘਰੇ ਜਨਮਿਆ ਬੱਚਾ ਪੰਡਿਤ ਨਹੀਂ ਹੁੰਦਾ। ਸਾਨੂੰ ਇਵੇਂ ਹੀ ਇੱਕ ਭੁਲੇਖਾ ਹੈ ਕਿਉਂਕਿ ਪੰਡਿਤਾਂ ਦੇ ਬੱਚਿਆਂ ਨੂੰ ਦਾਖਲਾ ਮਿਲਦਾ ਸੀ ਤੇ ਵੱਧ ਪੰਡਿਤਾਂ ਦੇ ਬੱਚੇ ਬ੍ਰਾਹਮਣਾਂ ਦੇ ਬੱਚੇ ਹੀ ਪੰਡਿਤ ਬਣਦੇ ਸਨ ਤੇ ਉਵੇਂ ਅਸੀਂ ਭੁਲੇਖਾ ਖਾ ਗਏ ਕਿ ਹਰ ਬ੍ਰਾਹਮਣ ਦਾ ਬੱਚਾ ਪੰਡਿਤ ਹੁੰਦਾ। ਅੱਜ ਪੰਜਾਬ ਦੇ ਵਿੱਚ ਖੇਤੀ ਕਰਨ ਵਾਲੇ ਹਰ ਜੱਟ ਨੂੰ ਸਿੱਖ ਸਮਝਿਆ ਜਾਂਦਾ ਹੈ ਕਿਉਂਕਿ ਬਹੁ ਗਿਣਤੀ ਉੱਥੇ ਜੱਟਾਂ ਦੀ ਸਿੱਖ ਹੈ ਤੇ ਉਹ ਖੇਤੀ ਕਰਦੇ ਹੈ। ਪਰ ਸਹੀ ਅਰਥ ਇਹ ਹੈ ਜਿਹੜਾ ਖੇਤੀ ਕਰਦਾ ਹੈ ਜ਼ਿਮੀਂਦਾਰਾ ਕਰਦਾ ਹੈ ਉਹ ਜੱਟ ਹੈ ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ ਤੇ ਕੇਸ ਰੱਖਦਾ ਉਹ ਸਿੱਖ ਹੈ। ਪਰ ਅਸੀਂ ਇੱਕ ਭੁਲੇਖਾ ਪਾਲਦੇ ਹਾਂ ਹਰ ਜੱਟ ਸਿੱਖ ਹੁੰਦਾ ਹੈ। ਪਰ ਗੁਰੂ ਪਿਆਰੀ ਸਾਹ ਸੰਗਤ ਜੋ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦਾ ਤੇ ਕੇਸ ਨਹੀਂ ਰੱਖਦਾ ਇਹਨਾਂ ਦੋਵਾਂ ਸ਼ਰਤਾਂ ਤੇ ਪੂਰਾ ਨਹੀਂ ਆਉਂਦਾ ਉਹ ਸਿੱਖ ਨਹੀਂ ਕਵਾ ਸਕਦਾ। ਪਰ ਗੁਰੂ ਪਿਆਰੀ ਸਾਹ ਸੰਗਤ ਇਸੇ ਤਰ੍ਹਾਂ ਅੱਜ ਉਹਨਾਂ ਦਾ ਇਹ ਵਿਦਿਆ ਦਾ ਗੁਣ ਜਿਨ੍ਹਾਂ ਨੇ ਕਾਂਸੀ ਦੇ ਸਕੂਲਾਂ ਚੋਂ ਡਿਗਰੀ ਲੈ ਕੇ ਪੰਡਿਤ ਬਣੇ ਸਨ ਅੱਜ ਉਹਨਾਂ ਦੀ ਮੌਤ ਦਾ ਕਾਰਨ ਬਣਿਆ। ਸਮੇਂ ਦੀਆਂ ਸਰਕਾਰਾਂ ਜਿਨ੍ਹਾਂ ਲੋਕਾਂ ਨੂੰ ਕੁੱਟ ਕੇ ਨਾਲ ਉਹਨਾਂ ਦੇ ਧਰਮ ਬਦਲੇ ਹੋਣ ਵੋਟਾਂ ਲੈਣੀਆਂ ਹੋਣ ਪਹਿਲਾਂ ਉਹਨਾਂ ਦੇ ਲੀਡਰ ਆਗੂ ਉਹਨਾਂ ਨੂੰ ਜ਼ਿਆਦਾ ਲਾਲਚ ਨਾ ਖਰੀਦਿਆ ਜਾਂਦਾ। ਜੇ ਲਾਲਚ ਨਾ ਸੂਤ ਆਵੇ ਕਿਸੇ ਅਹੁਦੇ ਨਾ ਕਿਸੇ ਕੁਰਸੀ ਨਾ ਫਿਰ ਪੈਸੇ ਦਾ ਲਾਲਚ ਵੀ ਦਿੱਤਾ ਜਾਂਦਾ ਹੈ। ਜੇ ਕੋਈ ਨਾ ਪੈਸੇ ਨਾ ਵੀ ਸੂਤ ਆਵੇ ਫਿਰ ਉਹਦੇ ਤੇ ਝੂਠੇ ਪਰਚੇ ਕੱਟੇ ਜਾਂਦੇ, ਉਹਨੂੰ ਕੁੱਟਿਆ ਜਾਂਦਾ, ਉਹਨੂੰ ਕੈਦ ਕੀਤਾ ਜਾਂਦਾ ਹੈ, ਉਹਨੂੰ ਤਸੀਹੇ ਦਿੱਤੇ ਜਾਂਦੇ ਹੈ ਤਾਂ ਕਿ ਉਹਦੀ ਸੋਚ ਬਦਲੀ ਜਾਵੇ। ਸਭ ਤੋਂ ਵੱਡਾ ਪਾਪ ਕਿਸੇ ਤੇ ਵਿਚਾਰਾਂ ਨੂੰ ਬਦਲਣਾ, ਉਹਦੀ ਵਿਚਾਰਾਂ ਦੀ ਆਜ਼ਾਦੀ ਉਹ ਖਤਮ ਕਰਦੇ ਨੇ। ਗੁਰੂ ਪਿਆਰੀ ਸਾਧ ਸੰਗਤ ਮਨੁੱਖ ਦੇ ਅੰਦਰ ਸਭ ਤੋਂ ਪਹਿਲਾਂ ਇਹ ਉਹਦੀ ਨਿੱਜੀ ਆਜ਼ਾਦੀ ਹੈ, ਉਹਦੇ ਵਿਚਾਰ ਜਿਹੜੇ ਮਨੁੱਖ ਦੇ ਅੰਦਰ ਪਹਿਲਾਂ ਵਿਚਾਰ ਪੈਦਾ ਹੁੰਦੇ ਹੈ ਫਿਰ ਉਹਦਾ ਵਿਹਾਰ ਬਣਦਾ ਹੈ। ਜਦੋਂ ਉਹਦਾ ਵਿਹਾਰ ਵਧੀਆ ਚੰਗਾ ਹੋਵੇ, ਚੰਗੇ ਵਿਚਾਰ ਹੋਣਗੇ ਚੰਗਾ ਵਿਹਾਰ ਬਣੇਗਾ। ਵਿਹਾਰ ਲੋਕਾਂ ਨਾਲ ਵਰਤੋਂ ਤੇ ਜਦੋਂ ਸੱਭਿਆ ਭਾਵ ਚੰਗਾ ਉਹਦਾ ਵਿਚਾਰ ਤੇ ਵਿਹਾਰ ਹੈ ਫਿਰ ਉਹਦਾ ਆਚਾਰ ਚਾਲ ਚੱਲਣ ਜੀਵਨ ਉਹ ਚੰਗਾ ਬਣ ਜਾਂਦਾ ਹੈ। ਇੰਨੀਆਂ ਚੀਜ਼ਾਂ ਰਲ ਕੇ ਵਿਚਾਰ ਵਿਹਾਰ ਤੇ ਆਚਾਰ ਰਲ ਕੇ ਸੱਭਿਆਚਾਰ ਬਣਦਾ। ਇੱਥੇ ਮੈਂ ਵੇਖਿਆ ਇੰਟਰਵਿਊਆਂ ਦਿੰਦੇ ਗਾਉਣ ਵਾਲੇ ਵੀਰ ਜਿਨ੍ਹਾਂ ਦਾ ਲੁਧਿਆਣਾ ਦਫ਼ਤਰ ਹੈ ਤੇ ਹੁਣ ਬਠਿੰਡਾ ਵੀ ਹੋ ਗਿਆ, ਬੋਲਣਾ ਗੰਦ ਤੇ ਇੰਟਰਵਿਊ ਚ ਕਹਿਣਾ ਮੈਂ ਸੱਭਿਆਚਾਰ ਦੀ ਸੇਵਾ ਕਰ ਰਿਹਾ। ਸਾਡਾ ਸੱਭਿਆਚਾਰ ਸਿੱਖਾਂ ਦਾ ਤੇ ਖਾਸ ਕਰਕੇ ਪੰਜਾਬੀਆਂ ਦਾ ਇਹੋ ਜਿਹਾ ਨਹੀਂ ਕਿ ਅਸੀਂ ਕੋਈ ਮਾੜੀ ਗੱਲ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਕਰ ਸਕੀਏ। ਪਰ ਅੱਜ ਸਮੇਂ ਦੀਆਂ ਸਰਕਾਰਾਂ ਵੀ ਟੀਵੀ ਤੇ ਸਾਨੂੰ ਪਰੋਸ ਕੇ ਮਾੜਾ ਸੱਭਿਆਚਾਰ ਜਿਹਨੂੰ ਤੁਹਾਡਾ ਸੱਭਿਆਚਾਰ ਕਹਿ ਕੇ ਸਾਨੂੰ ਦਿੱਤਾ ਜਾਂਦਾ ਹੈ। ਗੁਰੂ ਪਿਆਰੀ ਸਾਧ ਸੰਗਤ ਮੈਂ ਇਸ ਪਾਸੇ ਨਾ ਜਾਵਾਂ, ਔਰੰਗਜ਼ੇਬ ਨੇ ਵੀ ਡੰਡੇ ਦੇ ਨਾਲ ਵਿਚਾਰ ਬਦਲਣ ਦੀ ਕੋਸ਼ਿਸ਼ ਕੀਤੀ। ਅੱਜ ਇੰਡੀਆ ਦੇ ਵਿੱਚ ਇਵੇਂ ਹੋ ਰਿਹਾ, ਭਾਰਤ ਦੇ ਵਿੱਚ ਹੋ ਰਿਹਾ। ਤੌਰ ਤਰੀਕੇ ਨਹੀਂ ਰਾਜ ਕਰਨ ਦੇ ਬਦਲੇ, ਭਾਵਾਂ ਔਰੰਗਜ਼ੇਬ ਸੀ ਤੇ ਭਾਵਾਂ ਇੰਦਰਾ ਗਾਂਧੀ ਸੀ, ਭਾਵਾਂ ਜਵਾਹਰ ਲਾਲ ਨਹਿਰੂ ਸੀ, ਭਾਵਾਂ ਅੱਜ ਭਾਜਪਾ ਹੈ, ਤੌਰ ਤਰੀਕੇ ਨਹੀਂ ਬਦਲੇ। ਰਾਜ ਕਰਨ ਵਾਲਿਆਂ ਦੇ ਤੌਰ ਤਰੀਕੇ ਇਹੋ ਜਿਹੇ ਰਿਹਾ ਕਰਦੇ ਹੈ। ਅੱਜ ਤੱਕ ਪੰਜਾਬ ਦੇ ਉੱਤੇ ਰਾਜ ਸਾਨੂੰ ਭੁਲੇਖਾ ਪਾਇਆ ਜਾਂਦਾ ਹੈ ਕਿ ਦਾੜੀ ਕੇਸਾਂ ਵਾਲਿਆਂ ਦਾ ਪੱਗਾਂ ਵਾਲਿਆਂ ਦਾ ਰਾਜ ਹੈ। ਲੋਕਤੰਤਰ ਦੇ ਨਾਲ ਪਹਿਲਾਂ ਤਾਂ ਲੋਕਤੰਤਰ ਅਗਵਾ ਕੀਤਾ ਹੈ, ਲੋਕਤੰਤਰ ਦੇ ਵਿੱਚ ਪੈਸੇ ਨਾਲ ਵੋਟ ਨਹੀਂ ਖਰੀਦੀ ਜਾਂਦੀ, ਸ਼ਰਾਬ ਦੀ ਬੋਤਲ ਤੇ 500 ਦੇ ਨੋਟ ਤੇ ਡਰਾ ਕੇ ਪਰਚੇ ਕਰਕੇ ਗਰਾਂਟਾਂ ਦੇ ਕੇ, ਗਰਾਂਟਾਂ ਦਾ ਹਿਸਾਬ ਨਹੀਂ ਲੈਣਾ, ਸਰਪੰਚ ਨੂੰ ਸਿਖਾ ਦੇਣਾ ਕਿ ਸਣੇ
ਰਜਿਸਟਰ ਕਾਰਵਾਈ ਸਣੇ ਰੋਕੜ ਜਿਹਨੂੰ ਕੈਸ਼ ਬੁੱਕਾਂ ਨੇ ਹੋ ਸਾਰਾ ਸਮਾਨ ਗਵਾਚਿਆ ਕਹਿ ਕੇ ਤੇ ਪਰਚਾ ਇੱਕ ਦਰਜ ਕਰਾ ਦੇ ਕਿ ਗੁੰਮ ਹੋ ਗਿਆ ਮੇਰਾ ਤੇ ਫੋਨ MLA ਦਾ ਹੁੰਦਾ ਤਾਂ ਕਿ ਗ੍ਰਾਂਟ ਹਜ਼ਮ ਕਰਨੀ ਹੈ। ਗੁਰੂ ਪਿਆਰੀ ਸਾਧ ਸੰਗਤ ਇਹ ਲੋਕਤੰਤਰ ਸਿਸਟਮ ਨੇ ਲੋਕਾਂ ਦੇ ਵਿਚਾਰਾਂ ਨੂੰ ਪਰਚੇ ਕੱਟ ਕੇ ਬਦਲਣਾ ਡਰਾ ਕੇ। ਔਰੰਗਜ਼ੇਬ ਵੀ ਐਵੇਂ ਕਰ ਰਿਹਾ ਸੀ। ਗੁਰੂ ਪਿਆਰੀ ਸਾਧ ਸੰਗਤ ਉਹ ਕਸ਼ਮੀਰ ਦੇ ਵਿਦਵਾਨ ਪੰਡਿਤ ਜਿਹੜੇ ਵਿਦਿਆ ਪੜ੍ਹ ਕੇ ਕਾਸ਼ੀ ਦੇ ਸਕੂਲਾਂ ਚੋਂ ਪੰਡਿਤ ਬਣੇ ਸਨ, ਅੱਜ ਔਰੰਗਜ਼ੇਬ ਦੇ ਜ਼ੁਲਮੀ ਘੁਆੜੇ ਦਾ ਵਾਰ ਨਹੀਂ ਜਰ ਸਕੇ। ਗੁਰੂ ਪਿਆਰੀ ਸਾਧ ਸੰਗਤ ਮਨੁੱਖ ਦਾ ਕਈ ਵਾਰਾਂ ਧਨ ਦੌਲਤ ਉਹਦੀ ਮੌਤ ਦਾ ਕਾਰਨ ਬਣਦਾ ਹੈ, ਮਨੁੱਖ ਦੀ ਕਈ ਵਾਰਾਂ ਵਿਦਿਆ ਵੀ ਉਹਦੀ ਮੌਤ ਦਾ ਕਾਰਨ ਬਣਦਾ ਹੈ, ਮਨੁੱਖ ਦੀ ਕਈ ਵਾਰਾਂ ਜਾਇਦਾਦ ਵੀ ਉਹਦੀ ਮੌਤ ਦਾ ਕਾਰਨ ਬਣਦੀ ਹੈ, ਮਨੁੱਖ ਦੀ ਕਈ ਵਾਰਾਂ ਅਕਲ ਸਿਆਣਪ ਇਹ ਵੀ ਮੌਤ ਦਾ ਕਾਰਨ ਬਣਦੀ ਹੈ, ਮਨੁੱਖ ਦੀ ਕਈ ਵਾਰਾਂ ਸੁੰਦਰਤਾ ਵੀ ਫੁੱਲ ਵਾਂਗੂ ਮੌਤ ਦਾ ਕਾਰਨ ਬਣਦੀ ਹੈ। ਫੁੱਲ ਦੇ ਵਿੱਚ ਵੀ ਮਹਿਕ ਨਾ ਹੋਵੇ ਕੋਈ ਨਹੀਂ ਤੋੜਦਾ ਉਹਨੂੰ। ਅੱਜ ਉਹਨਾਂ ਬ੍ਰਾਹਮਣ ਲੋਕਾਂ ਦੇ ਘਰੇ ਜਨਮੇ ਵਿਦਿਆ ਪੜ੍ਹ ਕੇ ਬਣੇ ਪੰਡਿਤ ਕਸ਼ਮੀਰ ਦੇ ਇਲਾਕੇ ਵਿੱਚ ਰਹਿੰਦੇ ਹੈ, ਉਹਨਾਂ ਦੀ ਮੌਤ ਦਾ ਕਾਰਨ ਉਹਨਾਂ ਦੀ ਵਿਦਿਆ ਬਣੀ। ਤੇ ਗੁਰੂ ਪਿਆਰੀ ਸਾਧ ਸੰਗਤ ਭਾਰਤ ਬੜਾ ਵੱਡਾ ਹੈ, ਇਲਾਕੇ ਦੀ ਚੋਣ ਕਸ਼ਮੀਰ ਦੀ ਕਿਉਂ ਕੀਤੀ? ਕਿਉਂਕਿ ਅੱਜ ਵੀ ਪੰਜਾਬ ਦੇ ਵਿੱਚ ਵੀ ਇਵੇਂ ਹੈ, ਜੇ ਦੋ ਭਰਾ ਨਾ ਸਾਡੇ ਵਿੱਚ ਵੀ ਇਵੇਂ ਹੋ ਰਿਹਾ ਹੈ, ਜਿਹੜਾ ਭਰਾ ਨੌਕਰੀ ਨੁਕਰੀ ਕਰਦਾ ਆਸੇ ਪਾਸੇ ਸੱਜਾ ਖੱਬਾ ਕਰਕੇ ਚਾਰ ਪਹੀਏ ਬਣਾ ਲੈਂਦਾ ਹੈ, ਉਹਨੂੰ ਫਿਰ ਪਿੰਡ ਦੇ ਸੱਭਿਆਚਾਰ ਚੋਂ ਪਿੰਡ ਦੇ ਲੋਕਾਂ ਚੋਂ ਬੋ ਆਉਣ ਲੱਗ ਪੈਂਦੀ ਤੇ ਬਹਾਨਾ ਹੈ ਵੀ ਮੈਂ ਤਾਂ ਬੱਚੇ ਲੈ ਕੇ ਜਾਂਦਾ ਜ਼ਿਲ੍ਹੇ ਵਾਲੇ ਹੈੱਡਕੁਆਟਰ ਤੇ, ਉੱਥੇ ਅੰਗਰੇਜ਼ੀ ਸਕੂਲ 'ਚ ਬੱਚੇ ਪੜ੍ਹਾਊ। ਮੇਰਾ ਕਹਿਣ ਤੋਂ ਭਾਵ ਅੰਗਰੇਜ਼ੀ ਸਕੂਲ 'ਚ ਬੱਚੇ ਪੜ੍ਹਾਉਣੇ ਚਾਹੀਦੇ ਹੈ, ਪਰ ਬਹਾਨਾ ਇਹ ਕਿ ਇੱਥੇ ਦੇ ਪਿੰਡਾਂ ਵਿੱਚ ਰਹਿੰਦਿਆਂ ਇਹਦਾ ਜੱਟਾਂ ਵਾਲੀ ਗਾਲ ਬੜੀ ਪੁੱਠੀ ਜੀ ਸਿੱਖ ਲੈਂਦੇ ਆ ਸਾਡੇ ਬੱਚੇ, ਨਾ ਕਿਤੇ ਇਹੋ ਜਿਹੇ ਹੋ ਜਾਣ ਬਹਾਨਾ ਬਣਾ ਕੇ ਅਸੀਂ ਤਾਂ ਬੱਚੇ ਅੰਗਰੇਜ਼ੀ ਸਕੂਲ 'ਚ ਪੜ੍ਹਾਵਾਂਗੇ। ਤੇ ਜਿਹਦੇ ਕੋਲ ਇੱਦੂ ਵੱਧ ਧਨ ਹੁੰਦਾ ਉਹਨੂੰ ਫਿਰ ਜ਼ਿਲ੍ਹੇ ਹੈੱਡਕੁਆਟਰ 'ਤੇ ਵੀ ਯਕੀਨ ਨਹੀਂ ਦਿੰਦਾ, ਆਖੋ ਨਹੀਂ ਚੰਡੀਗੜ੍ਹ ਰਾਜਧਾਨੀ ਮੈਂ ਤਾਂ ਬੱਚੇ ਉੱਥੇ ਪੜ੍ਹਾਊ। ਭਾਵ ਆਪਦੇ ਭਾਈਚਾਰੇ ਤੋਂ ਇੱਕ ਬੋਹ ਆਉਣ ਲੱਗ ਪੈਂਦੀ ਹੈ। ਉਹਨਾਂ ਲੋਕਾਂ ਨੂੰ ਵੀ ਆਉਂਦੀ ਸੀ, ਬੜੇ ਸਿਆਣੇ ਚੰਗੇ ਇਲਾਕੇ ਦੀ ਚੋਣ ਕੀਤੀ ਕਸ਼ਮੀਰ ਦੇ ਵਿੱਚੋਂ ਬੈਠੇ ਬਿਠਾਏ ਜਿਵੇਂ ਟੋਕਰੇ ਚੋਂ ਇਕੱਠੇ ਹੀ ਮਿਲ ਜਾਂਦੇ ਹੈ, ਉਹਨਾਂ ਨੂੰ ਕੋਈ ਬਾਹਲੀ ਭਾਲ ਨਾ ਕਰਨੀ ਪਈ। ਇੱਕੋ ਥਾਂ ਤੋਂ ਆਪਣੇ ਆਪ ਨੂੰ ਵਿਦਵਾਨ ਕਹਾਉਣ ਵਾਲੇ ਉਹ ਪੰਡਿਤ ਕਸ਼ਮੀਰ ਦੇ ਵਿੱਚੋਂ ਮਿਲ ਗਏ। ਇੰਨਾ ਜ਼ੁਲਮ ਹੋਇਆ, ਇਕੱਠੇ ਹੋ ਕੇ ਉਹਨਾਂ ਨੇ ਫਿਰ ਆਪਣੇ ਅਮਰਨਾਥ ਮੰਦਿਰ ਦੇ ਪੁਜਾਰੀ ਕੋਲੇ ਬੇਨਤੀ ਕੀਤੀ ਕਿ ਧਰਮ ਡੁੱਬ ਰਿਹਾ ਹੈ, ਬੜਾ ਅਤਿਆਚਾਰ ਕੀਤਾ ਜਾ ਰਿਹਾ। ਔਰੰਗਜ਼ੇਬ ਵੱਲੋਂ ਆਪਣੇ ਆਗੂ ਨੂੰ ਜਾ ਕੇ ਆਖਿਆ ਕਿਰਪਾ ਰਾਮ ਜੀ ਅਮਰਨਾਥ ਮੰਦਿਰ ਦੇ ਪੁਜਾਰੀ ਹੈ, ਹਿੰਦੂ ਧਰਮ ਦੇ ਵਿੱਚ ਅਮਰਨਾਥ ਮੰਦਿਰ ਦੇ ਪੁਜਾਰੀ ਦੀ ਇੰਨੀ ਸ਼ਖਸੀਅਤ ਦੀ ਸਤਿਕਾਰ ਹੈ ਜਿੰਨਾ ਅਕਾਲ ਤਖ਼ਤ ਦੇ ਜਥੇਦਾਰ ਦਾ ਸਿੱਖ ਕੌਮ ਦੇ ਮਨਾਂ 'ਚ ਹੈ। ਉਹਦੇ ਕੋਲ ਗਏ ਤੇ ਮਨ ਵਿੱਚ ਇਹ ਵੀ ਪਤਾ ਹੈ ਕਿ ਇਹ ਪਰਿਵਾਰ ਕਿਰਪਾ ਰਾਮ ਦਾ ਪਰਿਵਾਰ ਗੁਰੂ ਨਾਨਕ ਦੇ ਦਰ ਨਾਲ ਜੁੜਿਆ ਹੈ, ਬੜਾ ਪੁਰਾਣਾ। ਗੱਲ ਇਹ ਵੀ ਮੰਨਣਗੇ ਅਸੀਂ ਵੀ ਅੱਜ ਇਵੇਂ ਕਰਦੇ ਪੰਜਾਬ ਦੇ ਵਿੱਚ, ਜੇ ਕਾਂਗਰਸ ਦੀ ਸਰਕਾਰ ਹੈ ਤਾਂ ਕੋਈ ਕੰਮ ਫਿਰ ਅਸੀਂ ਕਾਂਗਰਸੀ ਪਿੰਡ ਦੇ ਵਿੱਚੋਂ ਲੱਭਦੇ ਹਾਂ ਚਿੱਟੀ ਪੱਗ ਵਾਲਾ ਤੇ ਉਹਨੂੰ ਕਾਂਗਰਸੀ MLA ਕੋਲੇ ਲੈ ਜਾਂਦੇ, ਉਹਦੇ ਆਖੇ ਉਹ ਕੰਮ ਕਰ ਦਿੰਦਾ। ਜਦੋਂ ਅਕਾਲੀਆਂ ਦੀ ਸਰਕਾਰ ਹੈ ਅਸੀਂ ਨੀਲੀ ਪੱਗ ਵਾਲਾ ਭਾਲਦੇ ਹਾਂ ਜਥੇਦਾਰ, ਉਹਨੂੰ ਅਕਾਲੀ MLA ਕੋਲੇ ਲੈ ਜਾਂਦੇ ਉਹ ਕੰਮ ਕਰਾ ਦਿੰਦਾ। ਇਹ ਇੱਕ ਸੋਚ ਹੈ ਮਨੁੱਖ ਦੀ ਬਣੀ। ਉਹਨਾਂ ਨੂੰ ਵੀ ਪਤਾ ਕਿ ਕਿਰਪਾ ਰਾਮ ਦਾ ਪਰਿਵਾਰ, ਗੁਰੂ ਪਿਆਰੀ ਸਾਧ ਸੰਗਤ ਇਤਿਹਾਸ ਦੱਸਦਾ, ਗਉ ਨਾ ਪੜ੍ਹੀਏ ਤਾਂ ਕਿ ਕਿਰਪਾ ਰਾਮ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੇ ਪੁੱਤਰ ਗੋਬਿੰਦ ਰਾਏ ਨੂੰ ਸੰਸਕ੍ਰਿਤ ਪੜ੍ਹਾਉਣ ਵਾਸਤੇ ਟੀਚਰ ਰੱਖਿਆ, ਮਾਸਟਰ ਹੈ। ਗੋਬਿੰਦ ਰਾਏ ਨੂੰ ਸੰਸਕ੍ਰਿਤ ਪੜ੍ਹਾਉਂਦਾ ਹੈ ਤੇ ਇਸ ਗੁਰੂ ਘਰ ਨਾਲ ਪਿਆਰ ਉਹਨਾਂ ਦਾ ਇੰਨਾ, ਉਹਦਾ ਪੜਦਾਦਾ ਸੀ ਬ੍ਰਹਮਦੇਵ, ਜਿਹੜਾ ਇਤਿਹਾਸਕਾਰ ਦੱਸਦੇ ਹੈ ਦੋ ਗੱਡੇ
ਕਿਤਾਬਾਂ ਦੇ ਭਰ ਕੇ ਨਾਲ ਰੱਖਦਾ ਸੀ, ਦੂਸਰੇ ਧਰਮਾਂ ਦੇ ਵਿਦਵਾਨਾਂ ਨਾਲ ਵਿਚਾਰ ਚਰਚਾ ਕਰਕੇ ਉਹਨਾਂ ਨੂੰ ਹਰਾ ਕੇ ਬੜਾ ਖੁਸ਼ ਹੁੰਦਾ ਸੀ। ਵਿਦਵਾਨ ਮਨੁੱਖ ਦੇ ਵਿੱਚ ਜੇ ਹੰਕਾਰ ਹੋਵੇ ਨਾ, ਫਿਰ ਬਾਣੀ ਆਂਦੀ ਪੜ੍ਹਿਆ ਮੂਰਖ ਆਖੀਏ ਜਿਸ ਲੱਭ ਲੋਭ ਅਹੰਕਾਰ। ਜੇ ਵਿਦਿਆ ਪੜ੍ਹ ਕੇ ਮਨੁੱਖ ਚੋਂ ਹੰਕਾਰ ਨਹੀਂ ਗਿਆ, ਲੋਭ ਨਹੀਂ ਗਿਆ, ਲਾਲਚ ਨਹੀਂ ਗਿਆ, ਮਨੁੱਖਤਾ ਦੀ ਸੇਵਾ ਕਰਨ ਦੀ ਭਾਵਨਾ ਨਹੀਂ ਆਈ, ਉਸ ਵਿਦਿਆ ਦਾ ਕੋਈ ਲਾਭ ਨਹੀਂ, ਉਹਨੂੰ ਮੂਰਖ ਹੀ ਆਖਣਾ ਪਏਗਾ ਬਾਣੀ ਦੇ ਫੈਸਲੇ ਮਤਾ। ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਉਦਾਸੀ ਕਰਦੇ ਕਸ਼ਮੀਰ ਦੇ ਵਿੱਚ ਗਏ। ਇਸ ਕਿਰਪਾ ਰਾਮ ਦਾ ਪਰਿਵਾਰ ਉਦੋਂ ਸਿੱਖੀ ਨਾਲ ਨਹੀਂ ਜੁੜਿਆ, ਇਹਦਾ ਪੜਦਾਦਾ ਬ੍ਰਹਮ ਦੇਵ ਇਹ ਸੁਣ ਕੇ ਕਿ ਨਾਨਕ ਮਤਾ ਉਹ ਆਇਆ ਕਸ਼ਮੀਰ ਦੇ ਵਿੱਚ, ਉਹਦੇ ਨਾਲ ਵਿਚਾਰ ਚਰਚਾ ਕਰਨ ਵਾਸਤੇ ਦੋ ਗੱਡੇ ਕਿਤਾਬਾਂ ਦੇ ਭਰ ਕੇ ਨਾਲ ਲੈ ਗਿਆ ਵਕੀਲਾਂ ਵਾਂਗੂ, ਵੀ ਜਦੋਂ ਕੋਈ ਦਲੀਲ ਦੇਣੀ ਪਈ ਕਿਤਾਬ ਕੱਢ ਕੇ ਹਵਾਲਾ ਦੇ ਕੇ ਮੈਂ ਜਿੱਤ ਜੂ ਤਸੱਲੀ ਕਰਾ ਦੂੰ, ਵੀ ਆਹ ਵੇਖਿਆ ਇੱਥੇ ਲਿਖਿਆ ਜਿਹੜੀ ਮੈਂ ਚਰਚਾ ਕਰ ਰਿਹਾ। ਗੁਰੂ ਪਿਆਰੀ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਚਰਚਾ ਕੀਤੀ ਪਰ ਹਰ ਗਿਆ, ਤੇ ਕਈ ਵਿਦਵਾਨ ਚੰਗੇ ਵੀ ਹੋਇਆ ਕਰਦੇ ਉਹਨੇ ਹਾਰ ਮੰਨ ਲਈ। ਪਾਤਸ਼ਾਹ ਨੇ ਸਲੋਕ ਉਚਾਰਿਆ, ਪੜ ਪੜ ਗੱਡੀ ਲੱਦੀ ਹੈ। ਗੁਰੂ ਪਿਆਰੀ ਸਾਹ ਸੰਗਤ ਚਰਨਾਂ ਤੇ ਢਹਿ ਪਿਆ, ਉਹਦਾ ਪੁੱਤਰ ਅੱਗੇ ਹੋਇਆ ਨਾਰਾਇਣ ਦਾਸ। ਜਦੋਂ ਹਰਗੋਬਿੰਦ ਪਾਤਸ਼ਾਹ ਕਸ਼ਮੀਰ ਦੇ ਵਿੱਚ ਜਾਂਦੇ ਹੈ, ਉਹ ਫਿਰ ਅੱਗੋਂ ਸੇਵਾ ਕਰਨ ਵਾਸਤੇ ਕਿ ਮੇਰਾ ਬਾਪ ਬ੍ਰਹਮਦੇਵ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ਼ਰਧਾਲੂ ਤੇ ਸਿੱਖ ਬਣ ਗਿਆ ਸੀ, ਤੇ ਮੈਂ ਉਹਦੀ ਗੱਦੀ ਤੇ ਛੇਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਆਏ ਆ, ਮੈਂ ਉਹਨਾਂ ਨੂੰ ਘਰੇ ਲੈ ਕੇ ਆਵਾਂ। ਉਹ ਘਰੇ ਲੈ ਕੇ ਆਇਆ ਨਾਰਾਇਣ ਦਾਸ, ਤੇ ਨਾਲੇ ਦੱਸਿਆ ਕਿ ਅਸੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਪਰਿਵਾਰ ਸਿੱਖ ਧਰਮ ਨਾਲ ਜੁੜੇ ਹਾਂ। ਉਸ ਨਾਰਾਇਣ ਦਾਸ ਦਾ ਅੱਗੇ ਪੁੱਤਰ ਹੋਇਆ ਆੜੂ ਰਾਮ, ਜਿਹਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ, ਤੇ ਗੁਰਬਖਸ਼ ਸਿੰਘ ਬਣਿਆ। ਉਸ ਆੜੂ ਰਾਮ ਉਰਫ ਗੁਰਬਖਸ਼ ਸਿੰਘ ਦਾ ਪੁੱਤਰ ਹੈ ਕਿਰਪਾ ਰਾਮ, ਜਿਹੜਾ ਅੱਜ ਮੂਹਰੇ ਲੱਗ ਕੇ ਕਸ਼ਮੀਰ ਦੇ ਵਿਦਵਾਨ ਪੰਡਿਤ 16 ਪੰਡਿਤਾਂ ਦਾ ਬ੍ਰਾਹਮਣਾਂ ਦਾ ਜਥਾ 25 ਮਈ ਨੂੰ ਲੈ ਕੇ ਆਨੰਦਪੁਰ ਆ ਗਏ ਕਿਰਪਾ ਰਾਮ। ਇਹ ਮੈਂ ਕਿਰਪਾ ਰਾਮ ਦੇ ਦਾਦਕੇ ਪਰਿਵਾਰ ਦਾ ਜ਼ਿਕਰ ਕੀਤਾ ਹੈ। ਐਡੀਆਂ ਐਡੀਆਂ ਵੱਡੀਆਂ ਕੁਰਬਾਨੀਆਂ, ਕਿਰਪਾ ਰਾਮ ਨੇ ਵੀ ਅੰਮ੍ਰਿਤ ਛਕ ਲਿਆ ਸੀ, ਕਿਰਪਾ ਸਿੰਘ ਬਣ ਗਿਆ ਸੀ ਆਪਣੇ ਬਾਪ ਦੇ ਨਾਲ ਹੀ ਅੰਮ੍ਰਿਤ ਛਕ ਕੇ, ਤੇ ਗੁਰੂ ਦਾ ਸਾਰੀਆਂ ਜੰਗਾਂ ਦੇ ਵਿੱਚ ਮਦਦ ਕੀਤੀ। ਚਮਕੌਰ ਦੀ ਜੰਗ ਵਿੱਚ ਉਹ ਕਿਰਪਾ ਸਿੰਘ ਸ਼ਹੀਦ ਹੋਇਆ ਹੈ, ਕਿਰਪਾ ਰਾਮ ਤੋਂ ਬਣਿਆ ਕਿਰਪਾ ਸਿੰਘ। ਜਿਹੜਾ ਅੱਜ ਜਿਹੜਾ ਮੈਂ ਇਤਿਹਾਸ ਸੁਣਾ ਰਿਹਾ, ਇਹਦੇ ਵਿੱਚ ਕਸ਼ਮੀਰ ਦੇ ਵਿਦਵਾਨ ਪੰਡਿਤ ਅੱਗੇ ਲਾ ਕੇ ਲੈ ਕੇ ਆਏ, ਉਹਨਾਂ ਨੂੰ ਪਤਾ ਹੈ ਗੁਰੂ ਨਾਨਕ ਦੇ ਦਰ ਤੇ ਅਸੀਂ ਵੀ ਇਵੇਂ ਕਰਦੇ, ਕੋਈ ਸਿਫਾਰਸ਼ੀਆਂ ਨਾਲ ਲੈ ਕੇ ਜਾਂਦੇ ਹਾਂ, ਪਤਾ ਹੁੰਦਾ ਵੀ ਜਿਹਦੇ ਕਿਹਾ ਮੋੜਨਾ ਨਹੀਂ। ਸੋ ਨਾਲ ਲੈ ਕੇ ਆਏ ਆਪਣੇ ਆਗੂ ਨੂੰ ਗੁਰੂ ਪਿਆਰੀ ਸਾਧ ਸੰਗਤ। ਮੈਂ ਇਹ ਵੀ ਨਾਲ ਲੱਗਵਾਂ ਦੱਸਦਿਆਂ, ਇਹ ਕਿਰਪਾ ਰਾਮ ਦੇ ਦਾਦਕੇ ਪਰਿਵਾਰ ਦਾ ਜ਼ਿਕਰ ਹੈ, ਨਾਨਕੇ ਵੀ ਐਡੇ ਕੁਰਬਾਨੀ ਵਾਲੇ ਹੈ। ਇਹਦਾ ਸਕਾ ਮਾਮਾ ਹੈ ਭਾਈ ਪਰਾਗਾ, ਜਿਹਨੇ ਛੇਵੇਂ ਪਾਤਸ਼ਾਹ ਦੀਆਂ ਜੰਗਾਂ ਵਿੱਚ ਸ਼ਹਾਦਤ ਪ੍ਰਾਪਤ ਕੀਤੀ। ਭਾਈ ਪਰਾਗੇ ਦੀ ਭੈਣ ਦਾ ਪੁੱਤਰ ਹੈ ਕਿਰਪਾ ਰਾਮ। ਭਾਈ ਪਰਾਗੇ ਦੇ ਦੋ ਪੁੱਤ ਹੈ ਕੌਮ ਲਈ ਸ਼ਹੀਦ ਹੋਏ, ਮਤੀ ਦਾਸ ਤੇ ਸਤੀ ਦਾਸ, ਦੋਨੋਂ ਸਕੇ ਭਰਾ। ਵੇਖੋ ਟ੍ਰੈਜਡੀ ਇੱਕੋ ਹੈ, ਘਟਨਾ ਇੱਕੋ ਹੈ, ਦੁਰਘਟਨਾ ਕਹਿ ਲਓ ਇੱਕੋ ਹੈ। ਉਹਦੇ ਚ ਕਿਰਪਾ ਰਾਮ ਆਉਂਦਾ ਤੇ ਗੁਰੂ ਸਾਹਿਬ ਬਾਂਹ ਫੜ ਕੇ ਦਿੱਲੀ ਨੂੰ ਤੁਰ ਪੈਂਦੇ, ਮਤੀ ਦਾਸ ਤੇ ਸਤੀ ਦਾਸ ਨਾਲ ਜਾ ਕੇ ਸ਼ਹੀਦ ਹੁੰਦੇ, ਕਰੂ ਚ ਲਪੇਟ ਕੇ ਸਾੜਤਾ, ਕਾਰੇ ਨਾਲ ਚੀਰਿਆ ਗਿਆ। ਇਹ ਅਚਾਨਕ ਨਹੀਂ ਇਕੱਠੇ ਹੋ ਗਏ, ਇਹ ਕਿਰਪਾ ਰਾਮ ਦਾ ਨਾਨਕਾ ਪਰਿਵਾਰ ਤੇ ਦਾਦਕਾ ਪਰਿਵਾਰ। ਸਾਡਾ ਸੁਭਾਅ ਹੈ ਮਨੁੱਖ ਦਾ ਕਿ ਸਾਡਾ ਕੋਈ ਰਿਸ਼ਤੇਦਾਰ ਜਿਸ ਚੰਗੀ ਸ਼ਖਸੀਅਤ ਦਾ ਸਤਿਕਾਰ ਕਰਦਾ ਹੋਵੇ, ਕੋਈ ਧਾਰਮਿਕ ਸ਼ਖਸੀਅਤ ਹੈ, ਤੇ ਅਸੀਂ ਵੀ ਮਾਮੇ ਭੂਆ ਦੇ ਪੁੱਤ ਇੱਕੋ ਬਾਬੇ ਨੂੰ ਮੰਨਣ ਲੱਗ ਪੈਂਦੇ ਹਾਂ, ਇੱਕੋ ਗੁਰੂ ਘਰ ਨੂੰ ਮੰਨਣ ਲੱਗ ਪੈਂਦੇ ਹਾਂ, ਇੱਕੋ ਲੀਡਰ ਨੂੰ ਵੋਟਾਂ ਪਾਉਣ ਲੱਗ ਪੈਂਦੇ ਹਾਂ। ਇਸ ਤਰ੍ਹਾਂ ਅਸੀਂ ਆਮ ਕਰ ਲੈਂਦੇ ਹਾਂ। ਇਸ ਪਰਿਵਾਰ ਦਾ ਵੀ ਇੰਨਾ ਪਿਆਰ ਤੇ ਸਾਂਝ ਹੈ, ਸਿੱਖੀ ਦੇ ਨਾਲ ਨਾਨਕਾ ਤੇ ਦਾਦਕਾ ਕਿਰਪਾ ਰਾਮ ਦਾ ਜੁੜਿਆ ਹੈ, ਤਾਂ ਕਿਰਪਾ ਰਾਮ ਮੂਹਰੇ ਲਾ ਕੇ ਉਹ ਲੈ ਕੇ ਆਏ, ਤੇ ਕਿਰਪਾ ਰਾਮ ਮੂਹਰੇ ਲੱਗ ਕੇ ਆਇਆ, ਤੇ ਤਾਂ ਹੀ
ਇੰਨੀ ਨੇੜਤਾ ਕਰਕੇ ਹੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੇ ਛੋਟੀ ਉਮਰ ਦੇ ਪੁੱਤਰ ਗੋਬਿੰਦ ਰਾਏ ਨੂੰ, ਅਕਲੌਤੇ ਪੁੱਤਰ ਨੂੰ ਸੰਸਕ੍ਰਿਤ ਪੜ੍ਹਾਉਣ ਵਾਸਤੇ ਉਹਨੂੰ ਮਾਸਟਰ ਰੱਖਿਆ, ਉਹਨੂੰ ਟੀਚਰ ਰੱਖਿਆ। ਅੱਜ ਕਿਰਪਾ ਰਾਮ 25 ਮਈ ਨੂੰ ਪੰਡਿਤਾਂ ਦਾ 16 ਪੰਡਿਤਾਂ ਦਾ ਜਥਾ ਲੈ ਕੇ 1675 ਨੂੰ ਆ ਗਿਆ। ਗੁਰੂ ਪਿਆਰੀ ਸਾਧ ਸੰਗਤ ਆਣ ਕੇ ਸਾਰਾ ਹਾਲ ਦੱਸਿਆ। ਜਿਹੜੇ ਨਾਲ ਪੰਡਿਤ ਆਏ ਹੈ ਉਹ ਲਾਈਨ ਦੇ ਵਿੱਚ ਖੜੇ ਆ, ਗਲਾਂ ਵਿੱਚ ਪੱਲੇ ਪਾਏ ਆ, ਮੂੰਹਾਂ ਦੇ ਵਿੱਚ ਘਾਹ ਲਏ ਆ, ਹੱਥ ਜੋੜੇ ਆ, ਜੋਦੜੀਆਂ ਅਰਦੋਈਆਂ ਕਰ ਰਹੇ ਪਾਤਸ਼ਾਹ ਸਾਡਾ ਤਿਲਕ ਤੇ ਜੰਜੂ ਡੰਡੇ ਦੇ ਨਾਲ ਡਾਂਗ ਦੇ ਨਾਲ ਉਤਾਰਿਆ ਜਾ ਰਿਹਾ ਹੈ। ਸਾਨੂੰ ਰੋਣ ਵੀ ਨਹੀਂ ਦਿੱਤਾ ਜਾਂਦਾ, ਗਾਲ ਕੱਢ ਕੇ ਵਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਦਬਕੇ ਮਾਰ ਕੇ ਵਰਾਇਆ ਜਾਂਦਾ ਹੈ। ਧੀਆਂ ਭੈਣਾਂ ਦੀ ਬੇਪਤੀ ਸਾਡੀਆਂ ਅੱਖਾਂ ਸਾਹਮਣੇ ਕੀਤੀ ਜਾ ਰਹੀ ਹੈ। ਮੰਦਿਰ ਢਾ ਕੇ ਮਸੀਤਾਂ ਉਸਰ ਰਹੀਆਂ, ਸਾਡੀਆਂ ਪੁਸਤਕਾਂ ਸਾਡੇ ਗ੍ਰੰਥ ਗਲੀਆਂ ਦੇ ਵਿੱਚ ਰੋਲੇ ਜਾ ਰਹੇ ਹੈ, ਬੜਾ ਅਤਿਆਚਾਰ ਕੀਤਾ ਜਾ ਰਿਹਾ ਹੈ। ਸਾਡੀ ਬਾਂਹ ਫੜੋ। ਕਿਰਪਾ ਰਾਮ ਨੇ ਗੁਰੂ ਸਾਹਿਬ ਨੂੰ ਸਾਰੀ ਦਾਸਤਾਨ ਦੱਸੀ ਤੇ ਗੋਦ ਦੇ ਗੋਡੇ ਦੇ ਕੋਲੇ ਬੈਠਾ ਗੋਬਿੰਦ ਰਾਏ, ਕੁਝ ਇਤਿਹਾਸਕਾਰ 9 ਸਾਲ ਦੀ ਉਮਰ ਦੱਸਦੇ ਆ, ਕੁਝ ਇਤਿਹਾਸਕਾਰ 9.25 ਸਾਲ ਦੀ ਉਮਰ ਦੱਸਦੇ ਆ, ਕੁਝ ਇਤਿਹਾਸਕਾਰ ਜਿਹੜੇ ਭੱਟਾਂ ਦੀਆਂ ਵਹੀਆਂ ਤੇ ਯਕੀਨ ਰੱਖਦੇ ਉਹ 14 ਸਾਲ ਦੀ ਉਮਰ ਵੀ ਗੋਬਿੰਦ ਰਾਏ ਦੀ ਉਸ ਵੇਲੇ ਦੱਸਦੇ ਆ। ਪਰ ਮੈਂ ਬੇਨਤੀ ਕਰਾਂ, ਤਰੀਕਾਂ ਦੇ ਨਾਲ ਭਾਵਾਂ ਜਿਹੜਾ ਸੱਚਾ ਸੁੱਚਾ ਇਤਿਹਾਸ ਹੈ, ਦੋ ਸ਼ਬਦ ਅੰਗਰੇਜ਼ੀ ਦੇ ਹਿਜ ਤੇ ਸਟੋਰੀ, ਇਹਨਾਂ ਦੋਵਾਂ ਨੂੰ ਇਕੱਠਾ ਕਰਕੇ ਹਿਜ ਬਣੇ ਉਸ ਦੀ ਸਟੋਰੀ ਬਣੇ ਕਹਾਣੀ, ਦੋ ਸ਼ਬਦ ਇਕੱਠੇ ਕਰ ਲੈ, ਹਿਜ ਦੀ ਮਗਰਲੀ ਇਸ ਤੇ ਸਟੋਰੀ ਦੀ ਪਹਿਲੀ ਇਸ, ਜਦੋਂ ਦੋ ਐਸਾ ਇਕੱਠੀਆਂ ਹੋ ਗਏ ਇੱਕ ਸਾਇਲੈਂਟ ਹੋ ਗਈ ਤੇ ਇਹ ਹਿਸਟਰੀ ਬਣ ਗਿਆ। ਹਿਸਟਰੀ ਉਹਨੂੰ ਆਖਿਆ ਜਾਂਦਾ, ਇਤਿਹਾਸ ਉਹਨੂੰ ਆਖਿਆ ਜਾਂਦਾ ਜਿਹਦਾ ਸਮਾਂ, ਜਿਹਦਾ ਸਥਾਨ, ਜਿਹਦੇ ਵਿੱਚ ਸ਼ਖਸੀਅਤ ਦਾ ਪੂਰਾ ਜ਼ਿਕਰ ਹੋਵੇ, ਉਹ ਹੁੰਦੀ ਹਿਸਟਰੀ, ਸੱਚਾ ਸੁੱਚਾ ਇਤਿਹਾਸ। ਇੱਕ ਹੁੰਦਾ ਮਿਥਿਹਾਸ, ਉਹਨੂੰ ਅੰਗਰੇਜ਼ੀ ਜਾਂਦੇ ਮਿਸਟਰੀ, ਜਿਹੜਾ ਮੰਨਿਆ ਜਾਵੇ, ਉਹਦਾ ਸਮਾਂ ਸਥਾਨ ਨਾ ਬਸ ਐਂ ਬੁੱਤਾ ਜਿਹਾ ਸਾਰ ਲਿਆ ਜਾਵੇ, ਇੱਕ ਬੰਦਾ ਸੀ, ਇੱਕ ਫਲਾਨਾ ਸੀ, ਇੱਕ ਰਾਜਾ ਸੀ, ਐਂ ਜੇ ਕਹਾਣੀ ਕਰ ਲਈ ਜਾਵੇ। ਸਾਖੀਆਂ ਉਹ ਵੀ ਨਹੀਂ ਮਾੜੀਆਂ ਹੁੰਦੀਆਂ, ਮੈਂ ਕਿੰਤੂ ਨਹੀਂ ਕਰਦਾ ਕਿਸੇ ਤੇ, ਜੇ ਉਹ ਸਮਝਾਉਣ ਵਾਲੀ ਹੋਵੇ, ਮਨੁੱਖ ਦੇ ਪੱਲੇ ਕੁਛ ਪਾਉਂਦੀ ਹੋਵੇ, ਤੇ ਜੇ ਬਾਤ ਸੁਣਾਉਣ ਵਾਂਗੂ ਜਿਵੇਂ ਦਾਦੀ ਮਾਂ ਸਾਨੂੰ ਛੋਟਿਆਂ ਛੋਟਿਆਂ ਨੂੰ ਰੁਚੀ ਜੀ ਪੈਦਾ ਕਰਨ ਵਾਸਤੇ ਕਈ ਇਹੋ ਜਿਹੀਆਂ ਇਤਿਹਾਸਕ ਕਹਾਣੀਆਂ ਸੁਣਾਉਂਦੇ ਆ, ਉਹਦਾ ਕੋਈ ਲਾਭ ਨਹੀਂ ਹੁੰਦਾ। ਵੇਖੋ ਸਾਨੂੰ ਮਾਸਟਰ ਪੜ੍ਹਾਉਂਦੇ ਹੈ, ਮੈਥ ਪੜ੍ਹਾਉਂਦੇ ਹੈ, ਪੰਜਾਬ ਦੇ ਵਿੱਚ ਤਾਂ ਇਵੇਂ ਹੈ, ਮੈਥ ਪੜ੍ਹਾਉਂਦੇ ਉਹਨਾਂ ਨੇ ਕਹਿਣਾ ਮੰਨ ਲਓ ਮੂਲ ਧਨ 100 ਹੈ ਤੇ ਇੰਨਾ ਵਿਆਜ, ਇਹਦੀ ਲਾਭ ਤੇ ਹਾਨੀ ਦੇ ਸਵਾਲਾਂ ਦੇ ਵਿੱਚ ਇਹ ਆਉਂਦਾ ਸੀ। ਉਹ ਮੰਨਿਆ ਹੀ ਜਾਂਦਾ ਸੀ ਮੂਲ ਧਨ 100, ਵੀ ਤੁਹਾਡੀ ਜੇਬ 'ਚ 100 ਰੁਪਈਆ ਤੇ ਸਵਾਲ ਨਿਕਲ ਜਾਂਦਾ ਹੁੰਦਾ ਸੀ, ਧਨ ਧੁਣ ਤਾਂ ਕੋਲੇ ਕੋਈ ਨਹੀਂ ਸੀ ਹੁੰਦਾ। ਇਸੇ ਤਰ੍ਹਾਂ ਕਈ ਵਾਰਾਂ ਮਿਥਿਹਾਸਕ ਸਾਖੀ ਵੀ ਕੁਛ ਪੱਲੇ ਤਾਂ ਪਾਉਂਦੀ ਹੁੰਦੀ ਹੈ, ਸਾਰੀਆਂ ਰਿਜੈਕਟ ਨਹੀਂ ਕਰਨੀਆਂ ਚਾਹੀਦੀਆਂ। ਗੁਰੂ ਪਿਆਰੀ ਸਾਧ ਸੰਗਤ, ਪਰ ਇਤਿਹਾਸ ਪਾਕਿਸਤਾਨ ਦੇ ਵਿੱਚ ਜੇਹਲਮ ਜ਼ਿਲ੍ਹੇ ਦੇ ਵਿੱਚ ਪਿੰਡ ਆ ਕੜਿਆਲ, ਕੜਿਆਲ ਪਿੰਡ ਦਾ ਸੀ ਇਹ ਭਾਈ ਪਰਾਗਾ, ਜਿਹਦੇ ਪੁੱਤਰ ਹੈ ਮਤੀ ਦਾਸ ਤੇ ਸਤੀ ਦਾਸ, ਜਿਹਦੀ ਭੈਣ ਆ ਕਿਰਪਾ ਰਾਮ ਦੀ ਮਾਂ। ਇਹ ਪਰਿਵਾਰ ਇਕੱਠਾ ਹੈ ਤੇ ਆ ਗਏ ਕਿਰਪਾ ਰਾਮ ਨੂੰ ਅੱਗੇ ਲਾ ਕੇ ਲੈ ਕੇ ਕਸ਼ਮੀਰ ਦੇ ਪੰਡਿਤ। ਜਦ ਸਾਰੀ ਦਾਸਤਾਨ ਸੁਣੀ, ਗੋਬਿੰਦ ਰਾਏ ਛੋਟੀ ਉਮਰ ਹੈ, ਪਿਤਾ ਤੇਗ ਬਹਾਦਰ ਜੀ ਮਹਾਰਾਜ ਨੂੰ ਕਹਿਣ ਲੱਗੇ, ਪਿਤਾ ਜੀ ਇਹ ਲੋਕ ਇੰਨਾ ਰੌਲਾ ਕਿਉਂ ਪਾ ਰਹੇ, ਇੰਨੀ ਦੁਹਾਈ ਕਿਉਂ ਦੇ ਰਹੇ, ਕਿਉਂ ਕਰਲਾ ਰਹੇ। ਤੇਗ ਬਹਾਦਰ ਜੀ ਮਹਾਰਾਜ ਕਹਿਣ ਲੱਗੇ, ਪੁੱਤ ਇਹਨਾਂ ਦਾ ਧਰਮ ਡੰਡੇ ਨਾਲ ਡਾਂਗ ਨਾਲ ਬਦਲਿਆ ਜਾ ਰਿਹਾ, ਇਹਨਾਂ ਦੇ ਧਰਮ ਨੂੰ ਅੱਜ ਖਤਰਾ ਹੋ ਗਿਆ ਹੈ, ਬਾਪੂ ਬਚ ਨਹੀਂ ਸਕਦਾ। ਪੁੱਤ ਬਚ ਜਾਏਗਾ, ਪਰ ਕਿਸੇ ਵਲੀ ਔਲੀਏ ਪੀਰ ਪੈਗੰਬਰ ਨੂੰ ਆਪਣੇ ਪਵਿੱਤਰ ਖੂਨ ਦੇਣਾ ਪਵੇਗਾ, ਫਿਰ ਬਚੇਗਾ। ਬਾਪੂ ਮੈਨੂੰ ਤੇਰੇ ਤੋਂ ਵੱਡਾ ਸੂਰਮਾ ਕੋਈ ਨਜ਼ਰ ਨਹੀਂ ਆਉਂਦਾ,
तेरे तो वड्डा वली आउणगा नजर नहीं आउंदा। तुसी अपने पवित्र खून की आहुति शहादत दे के इन्हां दा डुबदा धर्म मेरे मास्टर जी अगे लग के आए हैं, कृपा राम इन्हां दा धर्म बचाओ। गुरु प्यारी साहिब संगत उस वेले दा सीन आखिरी शब्द तुहाडे चरणां विच रख के खिमां दे जाच को रहे हैं कि गोबिंद राय ने छोटे मूंह विचों नबाल गुमर है बड़ी वड्डी गल आखी अपने पिता तेग बहादुर जी महाराज नूं। गोबिंद राय नबाल गुमर दे विच अपने बाप नूं हिंदू धर्म नूं बचाउण वास्ते उस समय दे हालातां दा कृपा राम तो सारी सुनी दास्तान दा हवाला किवें दे रहा छंद दे रहा तेरा सरवण करो। सतगुर नौवे पातशाह रहे किनारा पहाड़ा गोबिंद राय बोल के करता हल सवाल। सतगुरु कोले बैठिया बोलिया बाल गोबिंदा, सतगुरु कोले बैठिया बोलिया बाल गोबिंदा, दुखिया दे दुख हर दियो तुसी आप बख्शिंद पिता जी, तुसी आप बख्शिंद। भैन मन दे सूर में ते ना पैनू मनवाना, थोथो वड्डा पिता जी और सूरमा कौन, दस दे और सूरमा कौन। सतगुर कोले बैठिया बोलिया बाल गोबिंदा, दुखिया दे दुख हर दियो तुसी आप बख्शिंद पिता जी, तुसी आप बख्शिंद। भैन मन दे सूर में ते ना पैनू मनवाना, थोथो वड्डा पिता जी और सूरमा कौन, दस दे और सूरमा कौन। ओ दुखिए लै कश्मीर तो आया कृपा रामा, कहिंदा लुटन ए जीता दैन दीवी ते शरयामा, कहिंदा लुटन ए जीता दैन दीवी ते शरयाम। जंजूगर चो खिच के ते मथियों तिलक कसाना, जंजूगर चो खिच के मथे तिलक कसाना, थोथो वड्डा पिता जी होर सूरमा कौन, पिता जी होर सूरमा कौन। ओ धक्का कन हरे दिना मिली दिल्ली तो खुल, एना नू मिली दिल्ली तो खुल, धक्का कन हरे गना मिली दिल्ली तो खुल, लुट दे मेहनत मालकी एथे कोई नी पैंदा मुल, पिता जी कोई नी पैंदा मुल। कुट के दिंदे रोण ना के दिंदे रोणना, ते गाला कटवराना, थोथो वड्डा पिता जी होर सूरमा कौन, दस दे होर सूरमा कौन। ओ बेपत हो ही द्रौपदी ते रोज उतर दे चीर, बेपत हो ही द्रौपदी रोज उतर दे चीर, कृष्ण भीषण ते पांडवा सब हो गए पत्ते तीरा, कृष्ण भीषण ते पांडवा हो गए पत्ते तीर। ओ अर्जुन नीवी पा गया लई विच गोदिया तौण, अर्जुन नीवी पा गया लई विच गोदिया तौण, थोथो वड्डा पिता जी होर सूरमा कौन, दस दे होर सूरमा कौन। होए मैं कदम लाल जी नहीं अपील दलीला, गलियां दे विच रुले पई आओ गीता सने अंजील, पिता जी गीता सने अंजील। मंदिर गिरजे सामने लग पे ने ढोल, मंदिर गिरजे सामने लग पे ने ढोल, थोथो वड्डा पिता जी होर सूरमा कौन, दस दे होर सूरमा कौन।
ਮਸਲਾ ਵੱਡਾ ਧਰਮ ਦਾ ਪਰ ਨਾ ਹੋਇਆ ਹੱਲ ਮਸਲਾ ਵੱਡਾ ਧਰਮ ਦਾ ਪਰ ਨਾ ਹੋਇਆ ਹੱਲ ਬੜੇ ਵਜਾ ਕੇ ਵੇਖ ਲੈ ਇਹਨਾਂ ਮੰਦਰਾਂ ਦੇ ਵਿੱਚ ਟੱਲ ਬਾਪੂ ਜੀ ਮੰਦਰਾਂ ਦੇ ਵਿੱਚ ਟੱਲ ਵਾ ਸੁਣੀ ਨਾ ਬੋਲਿਆ ਲੁਕ ਗਏ ਰਾਮ ਤੇ ਰਾਣਾ ਥੋਥੋ ਵੱਡਾ ਸੂਰਮਾ ਹੋਰ ਪਿਤਾ ਜੀ ਕੌਣ ਥੋਥੋ ਵੱਡਾ ਪਿਤਾ ਜੀ ਹੋਰ ਸੂਰਮਾ ਕੌਣ ਓ ਧੱਕਾ ਜਰ ਦੇ ਸੂਰਮੇ ਕਦੋਂ ਜਮੀਰਾ ਨਾਲ ਧੱਕਾ ਜਰ ਦੇ ਸੂਰਮੇ ਨਹੀਂ ਜਮੀਰਾ ਨਾਲ ਤਿਲਕ ਜੰਜੂ ਦੀ ਗੱਲ ਨਾ ਸਗੋਂ ਅਣਖ ਦਾ ਸਵਾਲ ਪਿਤਾ ਜੀ ਸਗੋਂ ਅਣਖ ਦਾ ਸਵਾਲ ਭਾਈਏ ਨਾਨਕ ਗੁਰਾਂ ਨੇ ਗੱਲਾਂ ਦਿੱਤਾ ਪਾਉਣ ਭਾਈਏ ਨਾਨਕ ਗੁਰਾਂ ਨੇ ਗੱਲਾਂ ਦਿੱਤਾ ਪਾਉਣ ਥੋਥੋ ਵੱਡਾ ਪਿਤਾ ਜੀ ਹੋਰ ਸੂਰਮਾ ਕੌਣ ਥੋਥੋ ਵੱਡਾ ਪਿਤਾ ਜੀ ਹੋਰ ਸੂਰਮਾ ਕੌਣ ਸ਼ਰਨ ਪਹੇ ਦੀ ਮਿਹਰ ਮਾ ਤੂੰ ਹੀ ਪਾਲਣੀ ਲਾਜ ਸ਼ਰਨ ਪਹੇ ਦੀ ਮਿਹਰ ਮਾ ਤੂੰ ਹੀ ਪਾਲਣੀ ਲਾਜ ਦਿੱਲੀ ਦੇ ਦਰਬਾਰ ਨੂੰ ਦੇ ਦਿਵਸ ਨੇਹਾ ਅੱਜ ਦਿੱਲੀ ਦੇ ਦਰਬਾਰ ਨੂੰ ਦਿਵਸ ਨੇਹਾ ਅੱਜ ਬਾਪੂ ਜੀ ਦਿਵਸ ਨੇਹਾ ਅੱਜ ਸੀਸ ਦਿਆਂਗੇ ਸੈਣਾਨੀ ਤਿਲਕ ਤੇ ਜੰਜੂ ਲਾਉਣ ਸੀਸ ਦਿਆਂਗੇ ਸੈਣਾਨੀ ਤਿਲਕ ਤੇ ਜੰਜੂ ਲਾਉਣ ਥੋਥੋ ਵੱਡਾ ਪਿਤਾ ਜੀ ਹੋਰ ਸੂਰਮਾ ਕੌਣ ਥੋਥੋ ਵੱਡਾ ਪਿਤਾ ਜੀ ਹੋਰ ਸੂਰਮਾ ਕੌਣ ਦੱਸ ਦੇ ਹੋਰ ਸੂਰਮਾ ਕੌਣ ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕਾਂ ਹੋਈਆਂ ਭੁੱਲੋ ਚੁੱਕਾਂ ਦੀ ਮਾਫ਼ੀ ਦਾਨੀ ਸੱਜਣਾ ਦਾ ਧੰਨਵਾਦ ਮੈਨੂੰ ਫਤਿਹ ਬੁਲਾਓ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਨੰਦ ਸਾਹਿਬ ਸਰਵਣ ਕਰੋ ਰਾਮ ਕਲੀ ਮਹੱਲਾ ਤੀਜਾ ਆਨੰਦ ਕੋ ਓਂਕਾਰ ਸਤਿਗੁਰ ਪ੍ਰਸਾਦ ਨੰਦ ਪਿਆ ਮੇਰੀ ਮਾਏ ਸਤਿਗੁਰ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ ਕਰਤਨ ਪਰਵਾਰ ਪ੍ਰੀਆ ਸਭ ਗਾਵਣ ਆਈਆਂ ਤੂੰ ਤਾਂ ਗਾਵੋ ਹਰੇ ਕੇ ਰਾਮ ਜਿਨੀ ਵਸਾਇਆ ਹੈ ਨਾਨਕ ਨੰਦ ਹੋਆ ਸਤਿਗੁਰ ਮੈਂ ਪਾਇਆ ਹੇ ਮਨ ਮੇਰਿਆ ਤੂੰ ਸਦਾ ਰੋਹਣਾ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਸਵਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਪਨਾ ਗੱਲਾਂ ਸਮਰੱਥ ਸਵਾਮੀ ਸੁਖ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ ਕਰਤਾ ਤੇਰਾ ਸਭ ਕੁਛ ਹੈ ਜਿਸ ਦੇ ਸੋ ਪਾ ਸਦਾ ਸਿਫਤ ਸਲਾਹਾ ਤੇਰੇ ਨਾਮ ਮਨ ਵਸਾਵੇ ਨਾਮ ਜਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ ਸੱਚਾ ਨਾਮ ਮੇਰਾ ਆਧਾਰੋ ਸੱਚ ਨਾਮ ਆਧਾਰ ਮੇਰਾ ਜਨ ਭੁੱਖਾ ਸਭ ਦਵਾਈਆਂ ਅਰਸ਼ਾਤ ਸੁਖ ਮਨ ਆਏ ਵਸਿਆ ਜਨ ਇੱਛਾ ਸਭ ਭਜਾਈਆਂ ਸਦਾ ਗੁਰਬਾਣ ਕੀਤਾ ਗੁਰ ਵਟਹੁ ਜਿਸ ਕਹਿ ਨਾਨਕ ਸੋਹਣਾ ਸੰਤੋ ਸ਼ਬਦ ਤਰੋ ਪਿਆ ਸੱਚਾ ਨਾਮ ਮੇਰਾ ਆਧਾਰੇ ਪੰਚ ਸ਼ਬਦ ਦਕਾਰ ਸੁਭਾਗੇ ਕਾਰ ਸੁਭਾਗੇ ਸ਼ਬਦ ਵਾਜੇ ਕਾਲਾ ਜਿਤ ਕਰ ਤਾਰਿਆ ਪੰਚ ਦੋਤ ਦਵਾਸਾ ਕੀਤੇ ਕਾਲ ਕੰਟਕ ਮਾਰਿਆ ਕਰਮ ਪਾਇਆ ਤਦ ਜਨ ਕੋ ਸੇ ਨਾਮ ਹਰ ਕਲਾਗੇ ਕਹਿ ਨਾਨਕ ਤੈਸ ਕਹੋ ਆ ਜਿਤ ਕਰ ਅਨਹਦ ਵਾਜੇ ਸੁਣਾ
ਪਾਂਡ ਪਾਗੀਓ ਸਗਲ ਮਨੋਰਥ ਪੂਰੇ ਪਾਰ ਪਰਮ ਪ੍ਰਪਾਇਆ ਉਤਰੇ ਸਗਲ ਸੂਰੇ ਦੁਖ ਰੋਗ ਸੰਤਾਪ ਉਤਰੇ ਸੋਹਣੀ ਸੱਚੀ ਬਾਣੀ ਸੰਤ ਸਾਜਨ ਪਾਏ ਸਰਸੇ ਪੂਰੇ ਗੁਰ ਤੇ ਜਾਣੀ ਸੰਤੇ ਪਨੀਤ ਕਹਤੇ ਪਵਿੱਤ ਸਤਿਗੁਰ ਰਿਹਾ ਭਰਪੂਰੇ ਸੰਤ ਨਾਨਕ ਗੁਰ ਚਾਰਨ ਲਾਗੇ ਵਾਜੇ ਅਨਹਦ ਪੂਰੇ ਸਲੋਕ ਪਵਣ ਗੁਰੂ ਭਾਣੇ ਪਿਤਾ ਮਾਤਾ ਤਰਤ ਮਾਤ ਦਿਵਸ ਰਾਤ ਦੋਏ ਦਾਏ ਦਾਇਆ ਖੇਲਾ ਸਗਲ ਜਗਤ ਆਈਆਂ ਬਰਿਆਈਆਂ ਵਾਚੇ ਧਰਮ ਦੂਰ ਕਰਮੀ ਆਪੋ ਆਪਣੇ ਕਿਨੇ ਵੇਖੇ ਦੂਰ ਕਿੰਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।